फोर्स कमिंस ISX वॉल्वो मर्सिडीज स्प्रिंटर जेही मोटर होवे तेल होर ओरिजिनल फिल्टर ता चेंज कराना या आ जाओ फिर क्विक ट्रक ल्यूब ट्रक सर्विसिंग वाह भाई वाह कोई अपॉइंटमेंट नहीं ड्राइव थ्रू फैसिलिटी यूज करो दो लोकेशंस तुसी जानदे ही हो एग्जिट 268 ऑन हाईवे 401 और एग्जिट 5 ऑन QEW क्विक ट्रक ल्यूब खुश होके परतोगे मान लो 519-622-0660 519-622-0660 QTL because we care quick truck you ओए मेरे वीर मैनू बस एक गल दस दे भी आ जेडी तू ट्रैवलिंग करदा ते ओदे तो बाद फ्रेश रहना एदा राज की है एदा राज है अर्लिंगटन फ्यूल स्टॉप अर्लिंगटन फ्यूल स्टॉप 1801 पाइनियर स्ट्रीट हाईवे एग्जिट 208 ते जिथे तुहानू फ्री कॉफी फ्री फैक्स सर्विस फ्री ट्रक पार्किंग रोटी ठेका लॉन्ड्री शावर ते ट्रकां दा होर भी सामान आसानी नाल मिलेगा हुणे कॉल करो 360-652-6066 यानी 360-652-6066 ए दो लोकेशन तो सेवा में प्रदान कर देने सेकंड लोकेशन लॉस्ट हिल ट्रैवल सेंटर 14814 एलोम स्ट्रीट लॉस्ट हिल्स फोन नंबर 661-797-2354 ओ यार की सपने देखे सी कनेडा आने तो पहला ओ सपने पूरे करने आ ता ड्रीम लाइनर एक्सप्रेस वाले नु कॉल कर जी हाँ ड्रीमलाइनर एक्सप्रेस कंपनी कैलगरी अल्बर्टा कैनेडा जिन्हां नूं साफ सुथरे रिकॉर्ड ते 2 साला तजर्बे वाले ड्राइवर्स दी लोड़ है इन्हां कोल कैलगरी अल्बर्टा तो कैलिफोर्निया ते एरिजोना दे सिद्धे रन है इन्हां कोल ड्राई ते रीफर लोड भी है होम रिटर्न विद इन 5 डेज बाई वीकली ते चंगी तनखा दिंदे आ और हाँ सिंगल ते टीम्स दोनों नूं हायर करदे ने वधेरे जानकारी लई कॉल 403-404-9501 403-404-9501 Dreamliner Express Company Calgary Alberta Canada Bathinda di Green City di apar safalta to baad hun pesh hai Kanhaiya's Green City जिथे सिक्योरिटी दे पुख्ता प्रबंध खुलियां सड़कां हरा भरा वातावरण बिजली दियां अंडरग्राउंड तारां अते खूबसूरत फुल पौधे लैंडस्केपिंग अते निर्माण कार्य चल रहे ने तेजी नाल इस तो पहला कि सारे प्लाट बुक हो जान संपर्क करो 855-600-2064 अते 85560-0-71 ट्रकिंग वाले वीरो ध्यान नाल सुनो ट्रक जिद्दां दा भी चलाउंदे हो मैनुअल जां ऑटोमैटिक क्विक ट्रक ल्यूब चेते आही ना रखियो ट्रक दी बढ़िया सर्विस लई क्विक ट्रक ल्यूब लो जी तीजी लोकेशन भी खोलती है एग्जिट 579 फ्रॉम हाईवे 401 इन नापनी आहो जी कोई अपॉइंटमेंट नहीं ड्राइव थ्रू फैसिलिटी एग्जिट 579 फ्रॉम हाईवे 401 इन नापनी क्विक ट्रक ल्यूब द वन स्टॉप शॉप 519-622-0660 जां quicktrucklube.com QTL बिकॉज़ वी केयर Seco Immigration Services, California Immigration Consultant, Registered ate Bonded, Immigration Assistance Denal, Citizenship, Work Permit, Process Service, OCI Card, Family Petition, Indian Passport, Indian Visa, ate Notary Public lai sampark karo. Seco Immigration Services, Gosharan Seco, 22693, Hesperian Boulevard, Suite 250, Hayward, California. Call 510-200-9988. Seco Immigration Services, California Immigration Consultant, Registered ate Bonded, Immigration Assistance Denal, Citizenship, Work Permit, Process Service, OCI Card, Family Petition, Indian Passport, Indian Visa, ate Notary Public lai sampark karo. Seco Immigration Services, Gosharan Seco, 22693, Hesperian Boulevard, Suite 250, Hayward, California. Call 510-200-9988. JB Truck Repair, Yuba City, Certified Cummins, Detroit Freightliner, Western Star, Volvo, Caterpillar, ate Series 60 Engines, International ate Automatic Transmissions, 5 Saal da Freightline Dealership da Experience, A Engine, Truck, Trailer, AC, Electrical, DPF, DEF Repair karde han, Transmission, Rear End, Brakes, Oil Change kar dende han, Certified 90 Day DOT Inspection, ate Certified Annual Federal DOT Inspection, ਐਕਸ਼ਨ ਕਰਦੇ ਹਨ 100 ਮਾਈਲ ਦੇ ਰੇਡੀਅਸ ਵਿੱਚ ਰੋਡ ਅਸਿਸਟੈਂਸ 24/7 ਨਵੇਂ ਕਸਟਮਰਸ ਲਈ 10% ਡਿਸਕਾਊਂਟ ਹਫਤੇ ਦੇ 7 ਦਿਨ ਸਵੇਰ 7 ਤੋਂ ਸ਼ਾਮੀ 7 ਵਜੇ ਤੱਕ ਖੁੱਲੇ ਰਹਿੰਦੇ ਹਨ ਹੋਰ ਜਾਣਕਾਰੀ ਲਈ ਕਾਲ ਜਗਰੂਪ ਬੋਇਲ 916-696-0634 ਜਾਂ ਜਗਰਾਜ ਬਲ 530-339-1515 ਐਡਰੈਸ 3894 ਰੇਲ ਰੋਡ ਐਵਨਿਊ ਯੂਬਾ ਸਿਟੀ
ਇੱਥੇ ਹੁਣ ਟਰੱਕਾਂ ਦੇ ਯੂਜ਼ਡ ਤੇ ਬ੍ਰਾਂਡ ਨਿਊ ਟਾਇਰ ਵੀ ਮਿਲਦੇ ਹਨ। ਸ਼ਮਾਦਾਨ ਰੇਡੀਓ ਪੰਜਾਬ ਟੂਡੇ ਦੇ ਪ੍ਰੋਗਰਾਮ ਸ਼ਮਾਦਾਨ ਦੇ ਵਿੱਚ ਮੈਂ ਜਸਪ੍ਰੀਤ ਸਿੰਘ ਆਪ ਸਭ ਜੀ ਦਾ ਇੱਕ ਵਾਰ ਫਿਰ ਤੋਂ ਸਵਾਗਤ ਕਰਦਾ ਹਾਂ। ਪਿਆਰੇ ਸਰੋਤੇ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪ੍ਰੋਗਰਾਮ ਦੇ ਇਸ ਹਿੱਸੇ ਦੇ ਵਿੱਚ ਅਸੀਂ ਲਵਾਂਗੇ ਪੰਜਾਬ ਦੇ ਵੱਖ ਵੱਖ ਜ਼ਿਲ੍ਹਿਆਂ ਤੋਂ ਅਤੇ ਨਾਲ ਹੀ ਦੇ ਨਾਲ ਹਰਿਆਣਾ ਤੋਂ ਵੀ ਖਬਰਾਂ ਸਾਡੇ ਵੱਖ ਵੱਖ ਪੱਤਰਕਾਰਾਂ ਦੇ ਨਾਲ। ਅਤੇ ਸਾਡੇ ਨਾਲ ਸਭ ਤੋਂ ਪਹਿਲਾਂ ਫੋਨ ਲਾਈਨ ਦੇ ਉੱਤੇ ਜੁੜ ਗਏ ਨੇ ਬਲਜੀਤ ਸਿੰਘ ਜੀ ਸਰਸਾ ਤੋਂ। ਸੋ ਪਿਆਰੇ ਅਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਬਲਜੀਤ ਜੀ। ਸਤਿ ਸ਼੍ਰੀ ਅਕਾਲ। ਸੋ ਖਬਰਾਂ ਦੀ ਗੱਲ ਕਰੀਏ ਤਾਂ ਡੇਰਾ ਸਿਰਸਾ ਦੇ ਮੁਖੀ ਰਾਮ ਰਹੀਮ ਦਾ 15 ਅਗਸਤ ਨੂੰ ਆ ਰਿਹਾ ਹੈ ਜਨਮ ਦਿਨ, ਸੋ ਉਸ ਨੂੰ ਲੈ ਕੇ ਕੀ ਕੁਝ ਮਾਹੌਲ ਉੱਥੇ ਬਣਿਆ ਹੋਇਆ ਹੈ? ਜੀ ਦੇਖੋ, 15 ਅਗਸਤ ਸਵਤੰਤਰਤਾ ਦਿਵਸ ਤੇ ਜਿਸ ਹਿਸਾਬ ਨਾਲ ਖਾਲਿਸਤਾਨੀਆਂ ਦੀਆਂ ਜਾਂ ਹੋਰ ਅਲਗਾਵਾਦੀਆਂ ਦੀਆਂ ਧਮਕੀਆਂ ਚੱਲ ਰਹੀਆਂ ਨੇ, ਸੀਐਮ ਹਰਿਆਣਾ ਨੂੰ ਧਮਕੀ ਆਈ ਹੋਈ ਹੈ, ਉਹ ਪੂਰਾ ਹਰਿਆਣਾ ਹਾਈ ਅਲਰਟ ਘੋਸ਼ਿਤ ਕੀਤਾ ਹੋਇਆ, ਸੁਰੱਖਿਆ ਪੂਰੇ ਵਧਾ ਰੱਖੀ ਹੈ, ਪੁਲਿਸ ਦੀ ਗਸ਼ਤ ਵਧੀ ਹੋਈ ਹੈ, ਪੂਰੀ ਚੈਕਿੰਗ ਚੱਲ ਰਹੀ ਹੈ, ਉੱਤੋਂ ਪ੍ਰਸ਼ਾਸਨ ਦੀ ਸਿਰਦਰਦੀ ਵੱਧ ਜਾਣੀ ਸੀ ਜੇ 15 ਅਗਸਤ ਨੂੰ ਡੇਰਾ ਸੱਚਾ ਜੋ ਹੈ ਰਾਮ ਰਹੀਮ ਦਾ ਜਨਮ ਦਿਨ ਹੈ, ਹਰ ਵਾਰੀ ਇਹ ਮਨਾਉਂਦੇ ਨੇ ਇੱਥੇ ਇਕੱਠ ਕਰਕੇ, ਲੇਕਿਨ ਐਤਕੀ ਪ੍ਰਸ਼ਾਸਨ ਨੇ ਇਹਨਾਂ ਡੇਰੇ ਨੂੰ ਜੋ ਡੇਰੇ ਦਾ ਪ੍ਰਸ਼ਾਸਨ ਹੈ ਉਹਨੂੰ ਇਹ ਗੱਲ ਕਹੀ ਗਈ ਵੀ ਮੈਨੇਜਮੈਂਟ ਕਮੇਟੀ ਨੂੰ ਵੀ ਤੁਸੀਂ ਪਹਿਲਾਂ ਹੀ ਸਾਨੂੰ ਹਾਈ ਅਲਰਟ ਤੇ ਸਿਰਸਾ ਔਰ ਪੂਰਾ ਹਰਿਆਣਾ ਹੋਰ ਨਾ ਪਾਓ, ਇਸ ਕਰਕੇ ਇਹਨੂੰ ਲਿਮਿਟ ਚ ਕਰੋ, ਤੇ ਡੇਰੇ ਦੀ ਮੈਨੇਜਮੈਂਟ ਕਮੇਟੀ ਨੇ ਪ੍ਰਸ਼ਾਸਨ ਦੀ ਗੱਲ ਮੰਨ ਲਈ ਹੈ ਤੇ ਉਹਨਾਂ ਨੇ ਅੱਜ ਇੱਕ ਫੇਸਬੁੱਕ ਤੇ ਆਪਣਾ ਜੋ ਇਹਨਾਂ ਦਾ ਅਕਾਊਂਟ ਹੈ ਇਹਨਾਂ ਦੇ ਪ੍ਰੇਮੀਆਂ ਦਾ, ਉਹਦੇ ਤੇ ਜੋ ਮੈਨੇਜਮੈਂਟ ਕਮੇਟੀ ਦੀ ਹੈਡ ਹੈ ਸ਼ੋਭਾ ਇੰਸਾ, ਉਹਨੇ ਲਿਖ ਕੇ ਆਪਣੇ ਆਪਣੇ ਏਰੀਏ ਚ ਰਹਿਣਾ, ਆਪਣੇ ਆਪਣੇ ਬਲੋਕ ਚ ਰਹਿਣਾ, ਉੱਥੇ ਹੀ ਨਾਮ ਚਰਚਾ ਕਰਨੀ ਹੈ, ਉੱਥੇ ਹੀ ਪੇੜ ਪੌਦੇ ਲਾਣੇ ਨੇ, ਜੇ ਉਸਦੇ ਉਹਨੂੰ ਪਰਿਆਵਰਨ ਦਿਵਸ ਦੇ ਰੂਪ ਦੇ ਵਿੱਚ ਮਨਾਉਣਗੇ। ਉਹਨਾਂ ਨੇ ਇਹ ਅਨਾਊਂਸ ਕੀਤਾ ਵੀ ਜਿੰਨੇ ਵੀ ਪੇੜ ਪੌਦੇ ਲਾਣੇ ਨੇ ਉਹ ਸਾਰੇ ਆਪਣੇ ਆਪਣੇ ਬਲੋਕ ਚ ਲਾਣੇ ਨੇ, ਆਪਣੇ ਆਪਣੇ ਏਰੀਏ ਚ ਲਾਣੇ ਨੇ, ਆਪਣੇ ਘਰ ਲਾਓ, ਆਪਣੇ ਏਰੀਏ ਚ ਲਾਓ, ਆਪਣੇ ਆਸ ਪਾਸ ਲਾਓ ਔਰ ਸਫਾਈ ਅਭਿਆਨ ਚਲਾਓ। ਸਿਰਸਾ ਮੇਨ ਡੇਰੇ ਤੇ ਆ ਕੇ ਨਾਮ ਚਰਚਾ ਚ ਸ਼ਾਮਿਲ ਨਹੀਂ ਹੋਣਾ, ਆਪਣੇ ਆਪਣੇ ਬਲੋਕ ਦੇ ਵਿੱਚ ਹੀ ਨਾਮ ਚਰਚਾ ਕਰਨੀ ਹੈ, ਇੱਥੇ ਕੋਈ ਇਕੱਠ ਨਹੀਂ ਕਰਨ ਦਿੱਤਾ ਜਾਏਗਾ, ਕਿਉਂਕਿ ਪ੍ਰਸ਼ਾਸਨ ਨੇ 144 ਲਗਾ ਦਿੱਤੀ ਸੀ ਔਰ ਡੇਰੇ ਨੂੰ ਬਿਲਕੁਲ ਸਖ਼ਤ ਆਦੇਸ਼ ਦੇ ਕੇ ਕਹਿਤਾ ਸੀ ਕਿਸੇ ਤਰ੍ਹਾਂ ਦਾ ਕੋਈ ਇਕੱਠ ਨਹੀਂ ਹੋਣ ਦੇਣਗੇ ਔਰ ਇਸ ਗੱਲ ਦਾ। ਜੀ ਜੀ ਜੀ। ਇਸ ਤੋਂ ਇਲਾਵਾ ਆਪਾਂ ਹਰਿਆਣਾ ਦੀ ਗੱਲ ਕਰੀਏ ਤਾਂ ਓਵਰਆਲ ਹਰਿਆਣਾ ਦੇ ਵਿੱਚ ਹੋਰ ਕੀ ਮਸਲੇ ਇਸ ਵਕਤ ਚੱਲ ਰਹੇ ਨੇ? ਜੀ ਜੀ ਦੇਖੋ, ਘੱਗਰ ਦਾ ਪਾਣੀ ਜਿਹੜਾ ਹੈ ਬਹੁਤ ਹਾਈ ਲੈਵਲ ਤੇ ਚੱਲ ਰਿਹਾ ਸੀ, ਲੇਕਿਨ ਪਿਛਲੇ ਦਿਨੋਂ ਬਾਰਿਸ਼ਾਂ ਪਿੱਛੋਂ ਨਹੀਂ ਪਈਆਂ, ਉਹਦਾ ਫਰਕ ਇਹ ਪਿਆ ਹੈ ਕਿ ਨਾਲੀ ਬਿਲਕੁਲ ਉਤਰ ਗਈ ਹੈ, ਜਿਹੜਾ ਲੋਕਾਂ ਨੂੰ ਡਰ ਪਿਆ ਹੋਇਆ ਸੀ ਵੀ ਕਿਤੇ ਪਹਿਲਾਂ ਦੀ ਤਰ੍ਹਾਂ ਐਤਕੀ ਵੀ ਹੜ੍ਹ ਨਾ ਆ ਜਾਣ, ਉਹ ਬਚਾ ਰਿਹਾ ਹੈ, ਉਸ ਪਾਣੀ ਨੂੰ ਇੱਧਰ ਉੱਧਰ ਨਹਿਰਾਂ 'ਚ ਵੰਡਣ ਕਰਕੇ ਵੀ ਬੜਾ ਫਰਕ ਪਿਆ ਤੇ ਨਾਲੀ ਹੁਣ ਉਤਰ ਗਈ ਹੈ। ਅਗਰ ਮੈਂ ਸਿਆਸੀ ਗੱਲ ਕਰਾਂ ਤੇ ਸਿਆਸੀ ਤੌਰ ਤੇ ਤੁਸੀਂ ਕਹਿ ਸਕਦੇ ਹੋ ਕਿ ਪੂਰਾ ਹਰਿਆਣਾ ਇਸ ਟਾਈਮ ਗਰਮ ਹੈ, ਜਿੰਨੀ ਮੌਸਮ ਦੀ ਗਰਮੀ ਹੈ ਓਨੀ ਸਿਆਸਤ ਦੀ ਗਰਮੀ ਚੱਲ ਰਹੀ ਹੈ, ਕਿਉਂਕਿ ਕਾਂਗਰਸ ਦੇ ਲੋਕ ਵੀ ਪੂਰੇ ਐਕਟਿਵ ਹੋਏ ਹੋਏ ਨੇ ਔਰ ਸਰਕਾਰ ਦੇ ਖਿਲਾਫ਼ ਮਹਿੰਗਾਈ ਦੇ ਖਿਲਾਫ਼ ਉਹਨਾਂ ਨੇ ਪ੍ਰਦਰਸ਼ਨ ਕੀਤਾ ਪਿਛਲੇ ਦਿਨੋਂ, ਉਸ ਤੋਂ ਬਾਅਦ ਜਿਹੜਾ ਤੇਲ ਦੇ ਦਾਮ ਜਿਹੜੇ ਵਧੇ ਉਹਦੇ ਖਿਲਾਫ਼ ਪ੍ਰਦਰਸ਼ਨ ਕੀਤਾ, ਹੁਣ ਜੋ ਹੈ ਵਿਪਕਸ਼ ਦਾ ਕਿਸਾਨਾਂ ਦੇ ਨਾਲ ਚੱਲ ਰਿਹਾ ਹੈ, ਦੋ ਤਿੰਨ ਦਿਨ ਤੋਂ ਜਿਵੇਂ ਸੈਸ਼ਨ ਨਹੀਂ ਚੱਲਣ ਦੇ ਰਹੇ, ਉਹਨੂੰ ਸਾਰੇ ਨੂੰ ਲੈ ਕੇ ਕਾਂਗਰਸ ਨੇ ਪ੍ਰਦਰਸ਼ਨ ਸਾਡੇ ਨਾਲ ਵਿਤਕਰਾ ਕੀਤਾ ਜਾ ਰਿਹਾ ਹੈ, ਸਾਡੀ ਗੱਲ ਨੀ ਆਪਦੀ ਜਿਹੜੇ ਸਾਡੇ ਸਾਂਸਦ ਨੇ ਉਹਨਾਂ ਨੂੰ ਸਦਨ ਦੇ ਵਿੱਚ ਆਪਦੀ ਗੱਲ ਸਵੀਕਾਰ ਨਹੀਂ ਦਿੱਤਾ ਜਾ ਰਿਹਾ, ਇਸ ਤਰ੍ਹਾਂ ਦਾ ਮਾਹੌਲ ਤੁਸੀਂ ਦੇਖ ਰਹੇ ਹੋ। ਔਰ ਅਗਰ ਮੈਂ ਇੱਧਰੋਂ ਦੁਸ਼ਯੰਤ ਚੌਟਾਲਾ ਜਾਂ ਦਿਗਵਿਜੇ ਚੌਟਾਲਾ ਦੀ ਗੱਲ ਕਰਾਂ ਤਾਂ ਉਹਨਾਂ ਨੇ ਅੱਜ ਸਿਰਸਾ ਜਿਹੜੀ ਇਹ ਹੋਕੀ ਦੀ ਓਲੰਪੀਅਨ ਸਵਿਤਾ ਪੂਨੀਆ ਜਿਹਨੂੰ ਦਾਵਾਲ ਦੇ ਨਾਮ ਨਾਲ ਕੀਤਾ ਗਿਆ, ਅੱਜ ਪ੍ਰਸ਼ਾਸਨ ਨੇ ਵੀ ਉਹਨੂੰ ਸਨਮਾਨਿਤ ਕੀਤਾ, ਸਵਿਤਾ ਪੂਨੀਆ ਨੂੰ ਆਪਦੇ ਘਰ ਲੋਟਣ ਤੇ ਜਿਹੜੀ ਇੰਡੀਅਨ ਟੀਮ ਦੀ ਗੋਲਕੀਪਰ ਹੈ ਅੱਜ ਉਹਨੂੰ ਕੋਠੀ ਤੇ ਬੁਲਾ ਕੇ ਦਿਗਵਿਜੇ ਚੌਟਾਲਾ ਨੇ ਸਨਮਾਨਿਤ ਕੀਤਾ ਤੇ ਹਰਿਆਣਾ ਸਰਕਾਰ ਵੱਲੋਂ ਹਰ ਤਰ੍ਹਾਂ ਨਾਲ ਸੰਭਵ ਪ੍ਰਯਾਸ ਕੀਤਾ ਗਿਆ, ਪੂਰੀ ਮਦਦ ਕੀਤੀ ਜਾਏਗੀ। ਔਰ ਇਹ ਸਾਰੇ ਖਿਲਾੜੀ ਹਾਕੀ ਦੇ ਅੱਠ ਕੱਲ ਗ੍ਰਹਿ ਮੰਤਰੀ ਨੂੰ ਮਿਲੇ ਸੀ ਅਨਿਲ ਵਿਜ, ਤੇ ਉਹਨਾਂ ਨੂੰ ਇਹਨਾਂ ਨੇ ਮੰਗ ਕੀਤੀ ਗੁਰਦਾਸਪੁਰ ਜਿੱਥੇ ਕਿ ਸਾਡੇ ਪੱਤਰਕਾਰ ਨਿਤਿਨ ਲੋਥਰਾ ਜੀ ਜੁੜ ਗਏ ਨੇ। ਸੋ ਨਿਤਿਨ ਲੋਥਰਾ ਜੀ, ਪਿਆਰ ਅਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਜੀ ਨਿਤਿਨ ਲੋਥਰਾ ਜੀ, ਸੋ ਗੁਰਦਾਸਪੁਰ ਦੀ ਆਪਾਂ ਗੱਲਬਾਤ ਕਰੀਏ ਤਾਂ ਮਾਝੇ ਦੀ ਸਿਆਸਤ, ਸੋ ਕੀ ਕਹਿ ਰਹੀ ਹੈ ਜੀ ਸਿਆਸਤ ਮਾਝੇ ਦੀ?
ਅੱਜ ਅਕਾਲੀ ਦਲ ਦੇ ਜਿਹੜੇ ਯੂਥ ਵਿੰਗ ਦੇ ਕੋਰ ਕਮੇਟੀ ਦੇ ਮੈਂਬਰ ਨੇ ਸੁਖਜਿੰਦਰ ਸਿੰਘ ਸੋਨੀ ਲਗਾ, ਇਹ ਸੋਨੀ ਦਾ ਖਾਸ ਇਸ ਕਰਕੇ ਨੇ ਕਿ ਇਹ ਸੁੱਚਾ ਸਿੰਘ ਲੰਗਾਹ ਜਿਹੜੇ ਨੇ ਸਾਬਕਾ ਕੈਬਨਿਟ ਮੰਤਰੀ ਰਹੇ ਨੇ ਅਕਾਲੀ ਦਲ ਦੇ, ਪਿਛਲੇ ਜੋ ਸਮੇਂ ਦੇ ਵਿੱਚ ਉਹਨਾਂ ਦੀ ਵਿਵਾਦਿਤ ਵੀਡੀਓ ਆਈ ਸੀ, ਉਸ ਤੋਂ ਬਾਅਦ ਉਹਨਾਂ ਨੂੰ ਪੰਥ ਚੋਂ ਛੇਕ ਦਿੱਤਾ ਗਿਆ ਸੀ, ਉਹਨਾਂ ਦਾ ਇਹ ਸੁਖਜਿੰਦਰ ਸਿੰਘ ਸੋਨੀ ਲੰਗਾਹ ਬੇਟਾ ਵਾ, ਜਿਸ ਨੇ ਆਪਣੇ ਹਲਕਾ ਡੇਰਾ ਬਾਬਾ ਨਾਨਕ ਦੇ ਕਸਬਾ ਕਲਾਨੌਰ ਦੇ ਵਿੱਚ ਅੱਜ ਵੱਡੀ ਰੈਲੀ ਕੀਤੀ ਇੱਕ, ਤੇ ਆਪਣਾ ਸ਼ਕਤੀ ਪ੍ਰਦਰਸ਼ਨ ਕੀਤਾ, ਔਰ ਸ਼ਕਤੀ ਪ੍ਰਦਰਸ਼ਨ ਕਰਨ ਦੇ ਨਾਲ ਨਾਲ ਉਹਨੇ ਆਪਣੀ ਦਾਅਵੇਦਾਰੀ ਵੀ ਪੇਸ਼ ਕੀਤੀ ਅਕਾਲੀ ਦਲ ਦੀ ਇਸ ਹਲਕੇ ਤੋਂ, ਕਿਉਂਕਿ ਜਿੱਥੇ ਹੋਰ ਕਈ ਲੀਡਰ ਜਿਹੜੇ ਨੇ ਉਹ ਟਿਕਟ ਦੇ ਦਾਅਵੇਦਾਰ ਨੇ, ਉੱਥੇ ਸੋਨੂੰ ਲੰਗਾਹ ਨੇ ਵੀ ਅੱਜ ਆਪਣੀ ਇੱਕ ਸ਼ਕਤੀ ਪ੍ਰਦਰਸ਼ਨ ਕਰਕੇ ਦਾਅਵੇਦਾਰੀ ਪੇਸ਼ ਕੀਤੀ। ਜਦੋਂ ਸੋਨੂੰ ਲੰਗਾਹ ਨਾਲ ਇਸ ਸਾਰੇ ਬਾਰੇ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਪਿਛਲੇ 40 ਸਾਲ ਤੋਂ ਉਹਨਾਂ ਦਾ ਜਿਹੜਾ ਪਰਿਵਾਰ ਹੈ ਉਹ ਹਲਕੇ ਦੇ ਲੋਕਾਂ ਦੀ ਸੇਵਾ ਕਰਦਾ ਆ ਰਿਹਾ ਹੈ, ਸੋ ਉਹਨਾਂ ਨਾਲ ਲੋਕਾਂ ਦਾ ਪਿਆਰ ਹੈ ਔਰ ਲੋਕਾਂ ਦਾ ਵੀ ਉਹਨਾਂ ਨਾਲ ਦਿਲੀ ਪਿਆਰ ਹੈ, ਜਿਸ ਨੂੰ ਲੈ ਕੇ ਉਹ ਅੱਜ ਰੈਲੀ ਕਰ ਰਹੇ ਨੇ, ਔਰ ਇਹ ਸਾਰੀ ਜਿਹੜੀ ਰਿਪੋਰਟ ਹੈ ਹਾਈਕਮਾਂਡ ਤੱਕ ਜਾਏਗੀ ਔਰ ਅੰਤਿਮ ਫੈਸਲਾ ਜਿਹੜਾ ਹਾਈਕਮਾਂਡ ਕਰੇਗੀ ਕਿ ਕਿਸ ਨੂੰ ਇਸ ਹਲਕੇ ਦੇ ਵਿੱਚੋਂ ਟਿਕਟ ਦੇਣੀ ਹੈ, ਕਿਉਂਕਿ ਪਿਛਲੇ ਸਮਿਆਂ ਦੇ ਵਿੱਚ ਸੁਖਜਿੰਦਰ ਸਿੰਘ ਸੋਨੂੰ ਲੰਗਾਹ ਦਾ ਜਿਹੜਾ ਪਿਤਾ ਨੇ ਸੁੱਚਾ ਸਿੰਘ ਲੰਗਾਹ ਉਹ ਇੱਥੋਂ ਚੋਣ ਲੜਦੇ ਰਹੇ ਨੇ ਔਰ ਕਈ ਵਾਰ ਜਿੱਤੇ ਨੇ ਔਰ ਜਿੱਤਣ ਤੋਂ ਬਾਅਦ 2 ਵਾਰ ਮੰਤਰੀ ਵੀ ਰਹੇ ਨੇ ਅਕਾਲੀ ਦਲ ਚ। ਸੋ ਅੱਜ ਦੀ ਜਿਹੜੀ ਰੈਲੀ ਆ ਇਹ ਬੜੀ ਅਹਿਮ ਗਿਣੀ ਜਾ ਰਹੀ ਹੈ, ਕਿਉਂਕਿ ਇਸ ਦੇ ਵਿੱਚ ਸੁੱਚਾ ਸਿੰਘ ਲੰਗਾਹ ਨੇ ਕਿਸੇ ਤਰ੍ਹਾਂ ਦੀ ਕੋਈ ਸ਼ਿਰਕਤ ਨਹੀਂ ਕੀਤੀ, ਸਗੋਂ ਉਹ ਵੱਖਰੀ ਕਿਸੇ ਥਾਂ ਤੇ ਬੈਠੇ ਰਹੇ। ਜਦੋਂ ਸਾਡੀ ਟੀਮ ਵੱਲੋਂ ਜਾ ਕੇ ਉਹਨਾਂ ਨਾਲ ਵੀ ਗੱਲਬਾਤ ਕੀਤੀ ਗਈ ਕਿ ਤੁਸੀਂ ਇਸ ਰੈਲੀ ਚ ਕਿਉਂ ਨਹੀਂ ਆਏ, ਤੇ ਉਹਨਾਂ ਨੇ ਇੱਕੋ ਗੱਲ ਕਹੀ ਕਿ ਜਦ ਤੱਕ ਸ੍ਰੀ ਅਕਾਲ ਤਖ਼ਤ ਸਾਹਿਬ ਤੋਂ ਉਹਨਾਂ ਨੂੰ ਮਾਫ਼ੀ ਨਹੀਂ ਮਿਲ ਜਾਂਦੀ ਉਹ ਉਦੋਂ ਤੱਕ ਕਿਸੇ ਵੀ ਗਤੀਵਿਧੀ ਚ ਨਹੀਂ ਆਉਣਗੇ, ਕੋਈ ਵੀ ਸਿਆਸੀ ਕੰਮ ਨਹੀਂ ਕਰਨਗੇ ਤੇ ਨਾ ਹੀ ਕਿਸੇ ਧਾਰਮਿਕ ਫੰਕਸ਼ਨ ਚ ਜਾਣਗੇ। ਨਾਲ ਹੀ ਉਹਨੇ ਇਹ ਵੀ ਗੱਲ ਕਹੀ ਕਿ ਪਿਛਲੇ ਲਗਭਗ 4 ਮਹੀਨਿਆਂ ਤੋਂ ਨੰਗੇ ਪੈਰੀ ਉਹ ਕਰੀਬ 150 ਕਿਲੋਮੀਟਰ ਸਫ਼ਰ ਕਰਦੇ ਨੇ ਰੋਜ਼ਾਨਾ, 75 ਕਿਲੋਮੀਟਰ ਜਾਂਦੇ ਨੇ ਤੇ 75 ਕਿਲੋਮੀਟਰ ਵਾਪਸ ਆਉਂਦੇ ਨੇ। ਸ੍ਰੀ ਹਰਿਮੰਦਰ ਸਾਹਿਬ ਜਾ ਕੇ ਉਹ ਆਪਣਾ ਪਾਠ ਕਰਦੇ ਨੇ ਔਰ ਗੁਰੂ ਕੋਲ ਬੇਨਤੀ ਕਰਦੇ ਨੇ ਕਿ ਉਹਨਾਂ ਨੂੰ ਪੰਥ ਦੇ ਵਿੱਚ ਦੁਬਾਰਾ ਲਿਆਂਦਾ ਜਾਵੇ, ਸ਼ਾਮਿਲ ਕੀਤਾ ਜਾਵੇ। ਲੇਕਿਨ ਉਹਨਾਂ ਦਾ ਕਹਿਣਾ ਹੈ ਕਿ ਹਾਲੇ ਫਿਲਹਾਲ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਹੋਣਾ ਨੇ ਕਿਸੇ ਤਰ੍ਹਾਂ ਦੀ ਕੋਈ ਪ੍ਰਤੀਕਿਰਿਆ ਨਹੀਂ ਦਿੱਤੀ ਕਿ ਕਦੋਂ ਸੁੱਚਾ ਸਿੰਘ ਲੰਗਾਹ ਨੂੰ ਜੋ ਹੈ ਉਹ ਵਾਪਸ ਪੰਥ ਚ ਜਿਹੜਾ ਵਾ ਉਹ ਆਉਣ ਦੀ ਪ੍ਰਵਾਨਗੀ ਦਿੱਤੀ ਜਾਏਗੀ। ਲੇਕਿਨ ਇਹ ਜੋ ਅੱਜ ਰੈਲੀ ਹੋਈ ਇਸ ਤੋਂ ਲੱਗਦਾ ਹੈ ਕਿ 2022 ਦੀਆਂ ਚੋਣਾਂ ਦਾ ਟੀਚਾ ਲੰਗਾਹ ਪਰਿਵਾਰ ਨੇ ਜਿਹੜਾ ਮਿਥ ਲਿਆ ਹੈ ਔਰ ਇਸਦੇ ਨਾਲ ਨਾਲ ਲੋਕਾਂ ਨਾਲ ਮੇਲ ਜੋਲ ਵਧਾ ਦਿੱਤੇ ਨੇ। ਇਸੇ ਗੱਲ ਨੂੰ ਲੈ ਕੇ ਅੱਜ ਸੁੱਚਾ ਸਿੰਘ ਲੰਗਾਹ ਨੇ ਕਲੀਅਰ ਕੀਤਾ ਹੈ ਕਿ ਉਹ ਉਦੋਂ ਤੱਕ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਐਸਾ ਕੰਮ ਨਹੀਂ ਕਰਨਗੇ ਜਦੋਂ ਤੱਕ ਉਹਨਾਂ ਨੂੰ ਪੰਥ ਚ ਦੁਬਾਰਾ ਜਿਹੜਾ ਵਾ ਸ਼ਾਮਿਲ ਨਹੀਂ ਕੀਤਾ ਜਾਂਦਾ। ਲੇਕਿਨ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਹੋਣਾ ਵੱਲੋਂ ਕੋਈ ਵੀ ਪ੍ਰਤੀਕਿਰਿਆ ਨਹੀਂ ਦਿੱਤੀ ਗਈ, ਕਈ ਦਰਖਾਸਤਾਂ ਜਿਹੜੀਆਂ ਨੇ ਸੁੱਚਾ ਸਿੰਘ ਲੰਗਾਹ ਵੱਲੋਂ ਦਿੱਤੀਆਂ ਗਈਆਂ ਨੇ ਔਰ ਸੁੱਚਾ ਸਿੰਘ ਲੰਗਾਹ ਦੇ ਜਿਹੜੇ ਮਾਤਾ ਪਿਤਾ ਨੇ ਉਹਨਾਂ ਨੇ ਵੀ ਇੱਕ ਪਿਛਲੇ ਦਿਨ ਦਰਖਾਸਤ ਕੀਤੀ ਸੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਉਹਨਾਂ ਨੂੰ ਕਿ ਉਹ ਬਜ਼ੁਰਗ ਨੇ ਤੇ ਉਹ ਚਾਹੁੰਦੇ ਨੇ ਕਿ ਉਹ ਅੰਤਿਮ ਸਮੇਂ ਆਪਣੇ ਪੁੱਤਰ ਨੂੰ ਪੰਥ ਦੇ ਵਿੱਚ ਦੇਖਣ ਔਰ ਪੰਥ ਚ ਟੇਕਿਆ ਨਾ ਦੇਖਣ, ਕਿਉਂਕਿ ਉਹਨਾਂ ਦਾ ਅੰਤਿਮ ਸਮੇਂ ਚੱਲਦਾ ਪਿਆ ਹੈ ਤੇ ਕਿਸੇ ਵੇਲੇ ਹੀ ਰੱਬ ਦਾ ਬੁਲਾਵਾ ਆ ਸਕਦਾ ਹੈ। ਸੋ ਇਸ ਕਰਕੇ ਉਹਨਾਂ ਨੂੰ ਪੰਥ ਦੇ ਆਧਾਰ ਤੇ ਪੰਥ ਚ ਲੈ ਲਿਆ ਜਾਵੇ। ਪਰ ਇਸ ਦੇ ਉੱਪਰ ਵੀ ਜਿਹੜਾ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਨੇ ਕੰਸੀਡਰ ਨਹੀਂ ਕੀਤੀ ਉਹ ਐਪਲੀਕੇਸ਼ਨ ਔਰ ਨਾ ਹੀ ਸੁੱਚਾ ਸਿੰਘ ਲੰਗਾਹ ਨੂੰ ਹਾਲੇ ਤੱਕ ਬੁਲਾਇਆ ਗਿਆ ਹੈ। ਪਰ ਜਿਸ ਤਰੀਕੇ ਦੇ ਨਾਲ ਅੱਜ ਲੋਕਾਂ ਦਾ ਰੁਝਾਨ ਦੇਖਣ ਨੂੰ ਮਿਲਿਆ, ਲੱਗਦਾ ਨਹੀਂ ਕਿ ਸੁੱਚਾ ਸਿੰਘ ਲੰਗਾਹ ਨੂੰ ਪੰਥ ਚੋਂ ਬਾਹਰ ਕੀਤਾ ਗਿਆ ਹੈ। ਜੀ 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 ਤੇ ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਤਾਂ 15 ਅਗਸਤ ਵੀ ਜਾਰੀ ਹੈ ਤੇ ਅੰਮ੍ਰਿਤਸਰ ਦੇ ਵਿੱਚ ਖਾਸ ਕਰਕੇ ਜੋ ਹੈ ਪਹਿਲਾਂ ਟਿਫਨ ਬੰਬ ਤੇ ਹੁਣ ਇੱਕ ਹੈਂਡ ਗ੍ਰਨੇਡ ਦੀ ਵੀ ਘਟਨਾ ਆਈ ਹੈ, ਸੋ ਇਸ ਦੌਰਾਨ ਗੁਰਦਾਸਪੁਰ ਦੀ ਕੀ ਹਾਲਾਤ ਹੈ ਜੀ? ਦੇਖਿਆ ਜਾਵੇ ਤਾਂ ਗੁਰਦਾਸਪੁਰ ਦੇ ਵੀ ਜਿਹੜੇ ਰਾਊਂਡ ਏ ਕਲੋਕ ਜਿਹੜਾ ਵਾ ਉਹ ਨਾਕੇਬੰਦੀ ਕਰ ਦਿੱਤੀ ਗਈ ਹੈ, ਹਰ ਖਾਸ ਕਰਕੇ ਜਿਹੜੀ ਪਠਾਨਕੋਟ ਸਾਈਡ ਤੋਂ ਗੱਡੀ ਆਉਂਦੀ ਹੈ ਉਸਨੂੰ ਔਰ ਜੋ ਬਾਹਰ ਆਊਟਰਸ ਨੇ ਜ਼ਿਲ੍ਹਾ ਗੁਰਦਾਸਪੁਰ ਦੇ ਉਹਨਾਂ ਤੇ ਜਿਹੜੇ ਰਾਊਂਡ ਏ ਕਲੋਕ ਜਿਹੜੇ ਆ ਉਹ ਨਾਕੇਬੰਦੀ ਕਰ ਲਈ ਗਈ ਹੈ, ਕੋਈ ਵੀ ਬਾਹਰ ਦੀ ਗੱਡੀ ਆਉਂਦੀ ਹੈ ਉਸਨੂੰ ਚੈੱਕ ਕੀਤਾ ਜਾਂਦਾ, ਚਾਹੇ ਕਾਰ ਵੀ ਹੋਵੇ ਜਾਂ ਲੋਕਲ ਵਿਅਕਤੀ ਵੀ ਹੋਵੇ, ਖਾਸ ਕਰਕੇ ਸ਼ੱਕੀ ਲੋਕਾਂ ਦੀ ਜਿਹੜੀ ਬੜੀ ਗੰਭੀਰਤਾ ਨਾਲ ਚੈਕਿੰਗ ਕੀਤੀ ਜਾ ਰਹੀ ਹੈ, ਕਿਉਂਕਿ ਪੂਰੇ ਪੰਜਾਬ ਦੇ ਵਿੱਚ ਹੀ ਜੋ ਹੈ ਰੈਡ ਅਲਰਟ ਕਰ ਦਿੱਤਾ ਗਿਆ ਹੈ, ਔਰ ਗੁਰਦਾਸਪੁਰ ਜਿਹੜਾ ਬਾਰਡਰ ਏਰੀਆ ਇੱਥੇ ਫਰੰਟ ਡਿਫੈਂਸ ਲਾਈਨ ਤੇ ਜੋ ਹੈ ਬੀਐਸਐਫ ਡੇਰਾ ਬਾਬਾ ਨਾਨਕ ਵਾਲੀ ਸਾਈਡ ਤੇ ਸਾਰਾ ਸਰਚ ਕਰ ਰਹੀ ਹੈ ਔਰ ਫਰੰਟ ਲਾਈਨ ਤੇ ਕੰਮ ਕਰ ਰਹੀ ਹੈ, ਔਰ ਸੈਕਿੰਡ ਡਿਫੈਂਸ ਲਾਈਨ ਤੇ ਪੰਜਾਬ ਪੁਲਿਸ ਦੀਆਂ ਵੱਖ ਟੁਕੜੀਆਂ ਜਿਸ ਤਰ੍ਹਾਂ ਕਿ ਪੰਜਾਬ ਪੁਲਿਸ ਕਹਿ ਲਈਏ, ਪੀਏਪੀ ਕਹਿ ਲਈਏ, ਰੂਰਲ ਰੈਪਿਡ ਫੋਰਸ ਤੋਂ ਇਲਾਵਾ ਕਮਾਂਡੋ ਦੇ ਜਵਾਨ ਵੀ ਜਿਹੜੇ ਨੇ ਇਹ ਵੱਖ ਵੱਖ ਢੰਗ ਤਰੀਕਿਆਂ ਨਾਲ ਉੱਥੇ ਆਪਣੀ ਚੈਕਿੰਗ ਕਰ ਰਹੇ ਹਨ। ਜੀ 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 ਤੇ ਇਸ ਦੌਰਾਨ ਵੈਸੇ ਆਪਾਂ ਤਿਆਰੀਆਂ ਦੇ ਦੌਰਾਨ ਗੱਲ ਕਰੀਏ ਤਾਂ ਗੁਰਦਾਸਪੁਰ ਦੇ ਵਿੱਚ ਝੰਡਾ ਲਹਿਰਾਉਣ ਦੀ ਜੋ ਰਸਮ ਹੈ ਉਸ ਨੂੰ ਲੈ ਕੇ ਕੀ ਤਿਆਰੀਆਂ ਨੇ, ਖਾਸ ਕਰਕੇ ਕਿਹੜੇ ਮੰਤਰੀ ਹਨ ਜਿਹੜੇ ਉੱਥੇ ਪਹੁੰਚ ਰਹੇ ਹਨ? ਗੁਰਦਾਸਪੁਰ ਦੀ ਸ਼ਹੀਦ ਲੈਫਟੀਨੈਂਟ
स्टेडियम के विच जिहड़ा हर वार की तरह इस वार भी जिहड़ा आजादी का जिहड़ा वा जश्न मनाया जाएगा, तिरंगा फहराया जाएगा। और इस नूं लैके अज फुल ड्रेस रिहर्सल जिहड़ी है कीती गई है डीसी गुरदासपुर मुहम्मद इशफाक की रहनुमाई च। अज सारा फंक्शन जिहड़ा सी उसकी फुल ड्रेस रिहर्सल कीती गई है। और 15 अगस्त वाले दिन पंजाब के कैबिनेट मंत्री तृप्त रजिंदर सिंह बाजवा जिहड़े ने वो इत्थे झंडा लहराउणगे। तृप्त रजिंदर सिंह बाजवा जिहड़े ने कादियां हल्के के जिला गुरदासपुर के रहने वाले ने और कादियां शहर के रहने वाले ने और फतेहगढ़ चूड़ियां उन्हां दा जिहड़ा इलाका है जिथों चोण लड़ते ने। और पंजाब के कैबिनेट मंत्री ने वह जिहड़ा ने वह 15 अगस्त वाले दिन आजादी वाले दिन जो है वह झंडा लहराउणगे। जी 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 नितिन लुथरा जी बहुत बहुत धन्यवाद जी तुहाडा जी। सो ये सन नितिन लुथरा जी। तो हुण असीं चलांगे जी फिरोजपुर जिथों साडे पत्रकार गुरदर्शन जी जुड़ गए ने। सो आओ लैने जी उन्हां नूं ऑनलाइन दे उत्ते। सो गुरदर्शन जी प्यार अते सत्कार भरी सति श्री अकाल। जी सो फिरोजपुर की गल करिए उत्ते भी जिहड़े मसले बड़े गंभीर ने, तो गोलियां चलण दा भी कुछ है घटना सामने आ रही है। सो कित्थे ते क्यों चलियां इह गोलियां? बिल्कुल 15 अगस्त के मद्देनजर जिवें पहला भाई साहब ने दस्या सी गुरदासपुर का हाल उस तरीके नाल फिरोजपुर भी सरहदी जिला है, तो इत्थे जिहड़ियां वारदातां भी अक्सर ही हुंदियां रहिंदियां। जे ड्रोन जिहड़े आ उह गुरदासपुर वाले उड़न की गल हुई सी तां फिरोजपुर दे विच भी पिछले सालां दा ड्रोन जिहड़े आ उह पाकिस्तान वाले पासों उड़दे रहे आ। तां 15 अगस्त के लागे तागे जां 26 जनवरी के लागे तागे इहो जिहियां घटनावां जिहड़ियां होर वध जांदियां ने। अज जिहड़ी हैगी आ फिरोजपुर छावनी एरिया दे विच जिथे सारागढ़ी ਗੁਰਦੁਆਰਾ ਸਾਹਿਬ ਬਣਿਆ ਹੋਇਆ, ਉਹਦੇ ਨਾਲ ਆਰਮੀ ਏਰੀਆ ਵੀ ਹੈ ਤੇ ਉਹਦੇ ਸਾਹਮਣੇ ਵੋਮੈਨਸ ਦਾ ਦਫ਼ਤਰ ਹੈ। ਇਹ ਤਿੰਨ ਚੀਜ਼ਾਂ ਹੋਣ ਦੇ ਬਾਵਜੂਦ, ਆਰਮੀ ਦਾ ਦਫ਼ਤਰ ਹੋਣ ਦੇ ਬਾਵਜੂਦ ਗੁਰਦੁਆਰਾ ਸਾਹਿਬ ਪਾਸੇ ਐਸਪੀ ਵੀ ਕੋਈ ਐਸਐਸਪੀ ਦੀ ਕੋਠੀ ਵੀ ਬਿਲਕੁਲ ਜਿਹੜੀ ਹੈਗੀ ਆ ਉਹ 100 ਮੀਟਰ ਤੇ ਹੈ। ਅੱਛਾ ਜੀ। ਇਸ ਏਰੀਏ ਦੇ ਵਿੱਚ ਜਿਹੜੀ ਇਹ ਵਾਰਦਾਤ ਹੋਈ ਹੈ ਬੜੀ ਪੁਲਿਸ ਵਾਸਤੇ ਵੀ ਜਿਹੜੀ ਹੈਗੀ ਆ ਬੜੀ ਨਾਕਾਮੀ ਵਾਲੀ ਗੱਲ ਕਹਿ ਸਕਦੇ, ਕਿਉਂਕਿ 15 ਅਗਸਤ ਦੇ ਚੱਲਦੇ ਆ 15 अगस्त के चलद चौंकों के नाके लगे होने चाहिए, हर बंदे की जी है उसके पैनी अख जी है वो रखी जानी चाहिए है। पर इस जगह के उपर ये नौजवान आ पोस्ट ऑफिस हैड कलर्क जेडे लोग हाँ जी जेडे लोग इनू गोलियां मार के गए ने उन्होंने बारे फिलहाल पता नहीं चल पाया, पर यह दुपहरे अपना खाना खाण वास्ते जरा घरे आ रहा है तो रस्ते कुछ लोगों ने जो है मोटरसाइकिल सवार ਨੌਜਵਾਨਾਂ ਨੇ ਜਿਹੜਾ ਇਹਦੇ ਉੱਤੇ ਗੋਲੀ ਚਲਾਈ ਆ, ਉਹਦੇ ਪੇਟ ਦੇ ਵਿੱਚ ਗੋਲੀ ਲੱਗੀ, ਗੋਲੀ ਅਜੇ ਅੰਦਰ ਆ ਫਿਰੋਜ਼ਪੁਰ ਦੇ ਇੱਕ ਪ੍ਰਾਈਵੇਟ ਹਸਪਤਾਲ ਦੇ ਵਿੱਚ ਦਾਖਲ ਆ, ਪ੍ਰੇਸ਼ ਕਰਕੇ ਡਾਕਟਰਾਂ ਦਾ ਕਹਿਣਾ ਕਿ ਗੋਲੀ ਕੱਢੀ ਜਾਊਗੀ। ਦੂਜੇ ਪਾਸੇ ਜਿਹੜੇ ਐਸ ਪੀ ਇੱਥੇ ਆਏ ਸੀਗੇ ਐਸ ਪੀ ਡੀ ਉਹਨਾਂ ਦਾ ਕਹਿਣਾ ਸੀਗਾ ਕਿ ਜਾਂਚ ਹੋ ਰਹੀ ਆ, ਪੁਲਿਸ ਦੀ ਰਟਿਆ ਰਟਾਇਆ ਹੁੰਦਾ ਇਹਨਾਂ ਦਾ, ਜਾਂਚ ਹੋ ਰਹੀ ਹੈ, ਸੀਸੀਟੀਵੀ ਕਿਤੇ ਨਹੀਂ ਹੈ, ਇੱਕ ਪਾਸੇ ਆਰਮੀ ਹੈ, ਐਸ ਐਸ ਪੀ ਦਾ ਦਫ਼ਤਰ ਆ, ਸਾਰਾਗੜੀ ਗੁਰਦੁਆਰਾ ਇਤਿਹਾਸਕ ਗੁਰਦੁਆਰਾ ਸਾਹਿਬ ਆ, ਉੱਥੇ ਗੁਰਮਨ ਸਾਹਿਬ ਦਾ ਜਿਹੜਾ ਦਫ਼ਤਰ ਆ ਉੱਥੇ ਸੀਸੀਟੀਵੀ ਕਿਤੇ ਵੀ ਨਹੀਂ ਹੈ, ਚੌਂਕ ਵੀ ਬੰਦ ਹੈ। ਅੱਛਾ ਜੀ। ਸ਼ੇਰ ਸ਼ਾਹ ਵਾਲੀ ਚੌਂਕ ਆ, ਉਸ ਤੋਂ ਬਾਅਦ ਡੀਸੀ ਦੇ ਜਿਹੜਾ ਘਰ ਆ ਕੋਠੀ ਆ, ਤੇ ਐਸ ਐਸ ਪੀ ਦੀ ਕੋਠੀ ਆ, ਇਹ ਬਿਲਕੁਲ ਨੈਸ਼ਨਲ ਹਾਈਵੇ ਦੇ ਆਰ ਪਾਰ ਨੇ, ਉੱਥੇ ਵੀ ਕੋਈ ਸੀਸੀਟੀਵੀ ਜਿਹੜਾ ਹੈਗਾ ਉਹਦੇ ਚ ਫੁਟੇਜ ਆਉਣ ਦੀ ਗੱਲ ਸਾਹਮਣੇ ਨਹੀਂ ਆਈ, ਕੋਈ ਸੀਸੀਟੀਵੀ ਤੇ ਨਹੀਂ ਲੱਗ ਪਿਆ। ਜਿੱਥੇ ਸੀਸੀਟੀਵੀ ਲੱਗੇ ਉੱਥੇ ਜਿਹੜਾ ਹੈਗਾ ਨਾਕੇ ਵੀ ਨਹੀਂ ਲੱਗੇ, ਤਾਂ ਫਿਰ ਵਾਰਦਾਤਾਂ ਤਾਂ ਇਹੋ ਜਿਹੀਆਂ ਹੋਣੀਆਂ ਨਾ। ਬਿਲਕੁਲ। ਜਦੋਂ 15 ਅਗਸਤ ਨੂੰ ਜਿਹੜੀ ਪੁਲਿਸ ਹੈ ਉਹ ਰੁੱਝ ਜਾਂਦੀ ਆਉਂਦੀਆਂ ਪਰੇਡਾਂ ਦੇ ਵਿੱਚ, ਤੇ ਕੁਝ ਰੁੱਝਦੀ ਆ ਲੀਡਰਾਂ ਦੇ ਨਾਲ, ਵੈਸੇ ਵੀ ਇਲੈਕਸ਼ਨ ਜਿਹੜਾ ਹੈਗਾ ਉਹ ਲਾਗੇ ਆਉਣ ਕਰਕੇ ਸਾਰੀਆਂ ਸਰਗਰਮੀਆਂ ਤੇਜ਼ ਹੋ ਗਈਆਂ, ਤੇ ਜਿਹੜੇ ਇਹੋ ਜਿਹੇ ਅਪਰਾਧੀ ਕਿਸਮ ਦੇ ਲੋਕ ਆ ਉਹਨੂੰ ਹੋਰ ਹੌਸਲਾ ਮਿਲ ਜਾਂਦਾ, ਤਾਂ ਇਹੋ ਜਿਹੀਆਂ ਵਾਰਦਾਤਾਂ ਹੋਈਆਂ ਸੁਭਾਵਿਕ। ਸੋ ਜੰਮਿਆ ਪੁਲਿਸ ਇਸ ਮਾਮਲੇ ਦੇ ਵਿੱਚ ਕੀ ਜਿਹੜਾ ਹੈ ਸਾਹਮਣੇ ਲੈ ਕੇ ਆਉਂਦੀ ਹੈ, ਕੌਣ ਸੀ ਇਹ ਲੋਕ ਤੇ ਕਿਉਂ ਚੱਲੀਆਂ ਇਹ ਗੋਲੀਆਂ? ਜੀ ਜੀ ਬਿਲਕੁਲ ਜੀ। ਤੋ ਇਸ ਦੇ ਨਾਲ ਹੀ ਆਪਾਂ ਜੇ ਹੋਰ ਗੱਲਬਾਤ ਕਰੀਏ ਤਾਂ ਜ਼ਿਲ੍ਹੇ ਦੇ ਵਿੱਚ ਅੱਜ ਹੋਰ ਕੀ ਖਾਸ ਦੇਖਣ ਨੂੰ ਮਿਲ ਰਿਹਾ ਜੀ? ਬਿਲਕੁਲ ਜੀ, ਖਾਸ ਤਾਂ ਦੇਖਣ ਨੂੰ ਪੁਤਲੇ ਫੂਕਣੇ ਜਿਹੜੇ ਹੈਗੇ ਆ ਉਹ ਦੇਖਦੇ ਆ ਸਾਡੇ ਇੱਥੇ। ਪਹਿਲਾਂ ਜਿਹੜੇ ਹੈਗੇ ਸੀ ਸਿਹਤ ਕਰਮਚਾਰੀ ਸੀਗੇ, ਫਿਰ ਡਿਪਟੀ ਕਮਿਸ਼ਨਰ ਦਫ਼ਤਰ ਦੇ ਸਾਰੇ ਕਰਮਚਾਰੀ ਸੀ, ਉਹ ਨਾ ਉਹ ਹੜਤਾਲ ਤੇ, ਕਲਮ ਛੋੜ ਹੜਤਾਲ ਤੇ ਰਹੇ, ਜਿਹੜਾ ਮਰਜ਼ੀ ਡਿਪਾਰਟਮੈਂਟ ਲੈ ਲਓ ਜੀ, ਸਫਾਈ ਵਾਲੇ ਆ, ਨਗਰ ਕੌਂਸਲ ਦੇ ਜਿਹੜੇ ਹੋਗੇ, ਨਗਰ ਪੰਚਾਇਤਾਂ ਦੇ, ਉਹ ਵੀ ਇਹ ਜਿਹੜੇ ਹੜਤਾਲਾਂ ਤੇ ਰਹੇ, ਤੇ ਹੁਣ ਜਿਹੜਾ ਖੇਤੀਬਾੜੀ ਵਿਭਾਗ ਆ ਇਹਦੇ ਜਿਹੜੇ ਮੁਲਾਜ਼ਮ ਨੇ ਉਹ ਆਪਣੀਆਂ ਮੰਗਾਂ ਨੂੰ ਲੈ ਕੇ, ਤਨਖਾਹਾਂ ਭੱਤਿਆਂ ਨੂੰ ਲੈ ਕੇ, ਆਪਣੇ ਵਾਧੇ ਨੂੰ ਲੈ ਕੇ ਜਿਹੜਾ ਹੈਗਾ ਤਨਖਾਹਾਂ ਵਿੱਚ ਵਾਧੇ ਨੂੰ ਲੈ ਕੇ ਉਹ ਪਿਛਲੇ ਕਈ ਦਿਨਾਂ ਤੋਂ ਜਿਹੜਾ ਹੈਗਾ ਉਹ ਧਰਨੇ ਦੇ ਵਿੱਚ, ਤੇ ਹੁਣ ਉਹਨਾਂ ਨੇ ਜਿਹੜਾ ਇਹ ਗੱਲ ਆਖੀ ਸੀਗੀ ਕਿ ਅਸੀਂ 15 ਅਗਸਤ ਨੂੰ ਜਿਹੜਾ ਹੈਗਾ ਬ੍ਰਹਮ ਮਹਿੰਦਰਾ ਮੋਹਾਲੀ ਝੰਡਾ ਲਹਿਰਾਉਣਗੇ, ਤਾਂ ਅਸੀਂ ਜਿਹੜਾ ਉਹਨਾਂ ਨੂੰ ਜਿਹੜਾ ਹੈਗਾ ਉਹ ਸੰਵਿਧਾਨ ਦੀ ਜਿਹੜੀ ਹੈਗੀ ਆ ਕਿਤਾਬ ਦਿਆਂਗੇ ਕਿ ਸੰਵਿਧਾਨ ਦੀ ਕਿਤਾਬ ਨੂੰ ਪੜ੍ਹੋ ਵੀ ਇਹਦੇ ਵਿੱਚ ਲਿਖਿਆ ਕੀ ਹੈ, ਤੇ ਸੰਵਿਧਾਨ ਦੇ ਅਨੁਸਾਰ ਜਿਹੜਾ ਹੈਗਾ ਉਹ ਕਿਸ ਤਰੀਕੇ ਦੀਆਂ ਭਰਤੀਆਂ ਹੁੰਦੀਆਂ, ਕਿਸ ਤਰੀਕੇ ਦੇ ਨਾਲ ਤਨਖਾਹਾਂ 'ਚ ਵਾਧੇ ਹੁੰਦੇ ਨੇ, ਕਿਸ ਤਰੀਕੇ ਦੇ ਨਾਲ ਜਿਹੜਾ ਹੈਗਾ ਉਹ ਸਟੇਟ ਦੀ ਤੇ ਜਿਹੜੀ ਦੇਸ਼ ਦੀ ਹੈਗੀ ਉਹ ਕਾਰਵਾਈ ਨੂੰ ਅੱਗੇ ਲਿਜਾਇਆ ਜਾਂਦਾ, ਤਾਂ
ਇਹ ਜਿਹੜੇ ਕੱਚੇ ਮੁਲਾਜ਼ਮ ਜਿਹੜੇ ਹੈਗੇ ਨੇ ਜਾਂ ਜਿਹੜੇ ਠੇਕੇ ਵਾਲੇ ਮੁਲਾਜ਼ਮ ਨੇ ਜਾਂ ਕਹਿ ਲਓ ਜਾਂ ਜਿਹੜੇ ਹੈਗੇ ਨੇ ਖੇਤੀਬਾੜੀ ਦੇ ਜਾਂ ਜਿਹੜੇ ਵੀ ਸਾਰੀਆਂ ਮੁਲਾਜ਼ਮ ਬੰਦੀਆਂ ਪੰਨ ਪਾਸ ਵਾਲੇ ਮੁਲਾਜ਼ਮ ਉਹ ਆਪਣੀਆਂ ਮੰਗਾਂ ਨੂੰ ਲੈ ਕੇ ਕੱਚੇ ਮੁਲਾਜ਼ਮ ਨੇ ਉਹ ਬੜੇ ਲੰਬੇ ਸਮੇਂ ਤੋਂ ਬੈਠੇ ਨੇ ਜਿਹੜੇ ਫਿਰੋਜ਼ਪੁਰ ਦੇ ਟੈਕਸਰੀ ਪੰਨ ਪਾਸ ਦੇ ਧਰਨੇ ਵੀ ਲੱਗਦੇ ਨੇ ਸੋ ਧਰਨਿਆਂ ਦਾ ਜਿਹੜਾ ਸਿਲਸਿਲਾ ਹੈ ਉਹ ਫਿਰੋਜ਼ਪੁਰ ਦੇ ਵਿੱਚ ਨਿੱਤ ਦਿਹਾੜੇ ਚੱਲਦਾ ਮੈਨੂੰ ਤਾਂ ਲੱਗਦਾ ਡੀਸੀ ਦਫ਼ਤਰ ਦੇ ਬਾਹਰ ਇੱਕ ਦੁਕਾਨ ਬਣ ਜਾਣੀ ਆ ਪੁਤਲਿਆਂ ਦੀ ਤੁਸੀਂ ਜਿਹੜਾ ਕਿਹਦਾ ਪੁਤਲਾ ਲੈਣਾ ਉਹ ਪੁਤਲਾ ਉੱਥੋਂ ਖਰੀਦਣ ਕਰਨਗੇ ਤੇ ਉਹ ਪੁਤਲਾ ਡੀਸੀ ਦਫ਼ਤਰ ਦੇ ਬਾਹਰ ਸਾੜਿਆ ਜਾਊਗਾ ਇਹ ਪੁਤਲਿਆਂ ਦੀ ਦੁਕਾਨ ਜਿਹੜੀ ਬਣੀ ਉਹ ਵੀ ਸੰਭਵ ਕਿਉਂਕਿ ਜਿਸ ਤਰੀਕੇ ਨਾਲ ਡੇਲੀ ਧਰਨੇ ਇੱਥੇ ਲੱਗਦੇ ਆ ਸੋ ਧਰਨਿਆਂ ਦਾ ਦਿਨ ਜਿਹੜਾ ਰਿਹਾ ਜਿੱਥੇ ਗੋਲੀ ਚੱਲੀ ਉੱਥੇ ਨਾਲ ਨਾਲ ਧਰਨੇ ਜਿਹੜੇ ਆ ਉਹ ਵੀ ਬਾਦਸਤੂਰ ਜਿਹੜੇ ਹੈਗੇ ਫਿਰੋਜ਼ਪੁਰ ਜੀ ਬਿਲਕੁਲ ਜੀ ਤੇ ਇਸ ਦੌਰਾਨ ਤੁਹਾਡਾ ਆਜ਼ਾਦੀ ਦਿਹਾੜਾ ਵੀ ਆ ਰਿਹਾ ਇੱਥੇ ਉਸ ਮਾਮਲੇ ਦੇ ਵਿੱਚ ਕੀ ਤਿਆਰੀਆਂ ਚੱਲ ਰਹੀਆਂ ਨੇ ਜੀ ਆਪਾਂ ਗੱਲ ਕਰੀਏ ਫਿਰੋਜ਼ਪੁਰ ਦੀ ਤਾਂ ਬਿਲਕੁਲ ਉਹਦੇ ਵਿੱਚ ਜਿਵੇਂ ਰਿਹਰਸਲ ਇਹਨਾਂ ਦੀ ਹੁੰਦੀ ਆ ਉਹ ਰਿਹਰਸਲ ਨੂੰ ਲੈ ਕੇ ਜਿਹੜਾ ਹੈਗਾ ਉਹ ਕਾਰਵਾਈ ਸ਼ਹੀਦ ਭਗਤ ਸਿੰਘ ਸਟੇਡੀਅਮ ਸਾਡੇ ਜਿਹੜੇ ਇੱਥੇ ਹੈਗਾ ਤੇ ਡਿਪਟੀ ਕਮਿਸ਼ਨਰ ਤੇ ਐਸ ਐਸ ਪੀ ਜਿਹੜੇ ਹੈਗੇ ਨੇ ਉਹ ਆਪਣੀ ਜਿਹੜੀ ਹੈਗੀ ਦਿਸ਼ਾ ਨਿਰਦੇਸ਼ ਦੇ ਅੰਦਰ ਜਿਹੜਾ ਹੈਗਾ ਉਹ ਸਾਰੀ ਰਿਹਰਸਲ ਕਰਵਾ ਕੇ ਤਾਂ ਕਿ 15 ਅਗਸਤ ਨੂੰ ਜਿਹੜੀ ਕੋਈ ਕਿਸੇ ਤਰ੍ਹਾਂ ਕੁਤਾਹੀ ਨਾ ਹੋਵੇ ਪਰ ਫਿਰ ਵੀ ਕਿਤੇ ਨਾ ਕਿਤੇ ਜਿਹੜੀ ਸਾਰੀ ਹੋ ਜਾਂਦੀ ਹੈ ਕਿਉਂਕਿ ਸਾਡੇ ਜਿਹੜੇ ਲੀਡਰ ਨੇ ਉਹ ਆਪਣਾ ਆਪਦਾ ਚਿਹਰਾ ਚਮਕਾਉਣ ਵਾਸਤੇ ਜਿਹੜਾ ਉੱਥੇ ਝੰਡੇ ਦੀ ਰਸਮ ਕਰਨ ਵਾਸਤੇ ਚੀਫ ਗੈਸਟ ਆਉਂਦੇ ਨੇ ਜਦੋਂ ਉਹਨਾਂ ਦੀਆਂ ਜਿਪਸੀਆਂ ਦੇ ਵਿੱਚ ਪਿੱਛੇ ਲੀਡਰ ਲੰਘ ਜਾਂਦੇ ਆ ਕਿਤੇ ਨਾ ਕਿਤੇ ਆਪਦਾ ਜਲੂਸ ਆਪੇ ਹੀ ਉਹ ਕਢਾ ਲੈਂਦੇ ਆ ਤੇ 15 ਅਗਸਤ ਨੂੰ ਕੁਤਾਹੀ ਨਾ ਹੋਵੇ ਉਹਦੀ ਰਿਹਰਸਲ ਪਹਿਲਾਂ ਜਿਹੜੀ ਕੀਤੀ ਜਾਂਦੀ ਆ ਉਹੀ ਜਿਹੜੀ ਅੱਜ ਫਿਰੋਜ਼ਪੁਰ ਸਟੇਡੀਅਮ ਦੇ ਵਿੱਚ ਹੋਈ ਹੈ ਜਿਵੇਂ ਸਾਰੇ ਪੰਜਾਬ ਦੇ ਜ਼ਿਲ੍ਹਿਆਂ ਵਿੱਚ ਹੋਈ ਹੈ ਦੇਸ਼ ਹੋਈ ਹੈ ਉਸੇ ਤਰੀਕੇ ਫਿਰੋਜ਼ਪੁਰ ਦੇ ਵਿੱਚ ਵੀ ਅੱਜ ਰਿਹਰਸਲ ਹੋਈ ਹੈ 15 ਅਗਸਤ ਜਿਹੜਾ ਉੱਥੇ ਮਨਾਇਆ ਜਾਊਗਾ ਜੀ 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 ਸੋ ਬਹੁਤ ਬਹੁਤ ਸ਼ੁਕਰੀਆ ਗੁਰਦਰਸ਼ਨ ਜੀ ਤੁਸੀਂ ਫਿਰੋਜ਼ਪੁਰ ਦੀਆਂ ਖਬਰਾਂ ਸਾਡੇ ਨਾਲ ਸਾਂਝੀਆਂ ਕੀਤੀਆਂ ਬਹੁਤ ਬਹੁਤ ਧੰਨਵਾਦ ਜੀ ਜੀ ਸੋ ਇਹ ਸਾਨੂੰ ਫਿਰੋਜ਼ਪੁਰ ਤੋਂ ਸਾਡੇ ਪੱਤਰਕਾਰ ਗੁਰਦਰਸ਼ਨ ਜੀ ਅਤੇ ਹੁਣ ਅਸੀਂ ਜੁੜਾਂਗੇ ਜੀ ਬਰਨਾਲਾ ਜ਼ਿਲ੍ਹੇ ਦੇ ਨਾਲ ਅਤੇ ਬਰਨਾਲਾ ਜ਼ਿਲ੍ਹੇ ਤੋਂ ਸਾਡੇ ਪੱਤਰਕਾਰ ਜੁੜ ਗਏ ਨੇ ਜੀ ਕਮਲਜੀਤ ਸੰਧੂ ਜੀ ਸੋ ਕਮਲਜੀਤ ਸੰਧੂ ਜੀ ਪਿਆਰ ਅਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਹੈ ਜੀ ਸਤਿ ਸ਼੍ਰੀ ਅਕਾਲ ਜੀ ਜੀ ਸੋ ਖਬਰਾਂ ਦੀ ਆਪਾਂ ਗੱਲਬਾਤ ਕਰੀਏ ਸੋ ਬਰਨਾਲਾ ਜ਼ਿਲ੍ਹੇ ਦੇ ਵਿੱਚ ਕੀ ਹਾਲ ਚੱਲ ਰਹੇ ਨੇ ਐਸ ਐਸ ਪੀ ਬਰਨਾਲਾ ਨੂੰ ਅਵਾਰਡ ਵੀ ਮਿਲਣ ਜਾ ਰਿਹਾ ਸੋ ਕਿਹੜਾ ਅਵਾਰਡ ਮਿਲਣ ਜਾ ਰਿਹਾ ਜੀ ਇਹ ਜੀ ਬਿਲਕੁਲ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈਗੀ ਜਿਹੜਾ ਜਿਵੇਂ ਜਿਸ ਤਰ੍ਹਾਂ ਆਜ਼ਾਦੀ ਦਿਹਾੜਾ ਹੁੰਦਾ ਜਾਂ 26 ਜਨਵਰੀ 15 ਅਗਸਤ ਦੇ ਜਿਹੜੇ ਦੋ ਸਾਡੇ ਸੰਵਿਧਾਨਕ ਜਿਹੜੇ ਦਿਹਾੜੇ ਮਨਾਏ ਜਾਂਦੇ ਨੇ ਉਹਨਾਂ ਦੇ ਉੱਤੇ ਜਿਹੜਾ ਚੰਗਾ ਕੰਮ ਕਰਨ ਵਾਲੇ ਨੇ ਪੁਲਿਸ ਦੇ ਡਿਪਾਰਟਮੈਂਟ ਦੇ ਵਿੱਚ ਹੋਣ ਜਾਂ ਹੋਰ ਡਿਪਾਰਟਮੈਂਟਾਂ ਦੇ ਵਿੱਚ ਅਲੱਗ ਅਲੱਗ ਵਿਭਾਗਾਂ ਦੇ ਵਿੱਚ ਉਹਨਾਂ ਨੂੰ ਜਿਹੜੇ ਵੱਖ ਵੱਖ ਤਰ੍ਹਾਂ ਦੇ ਜਿਹੜੀਆਂ ਸੂਚੀਆਂ ਹੁੰਦੀਆਂ ਨੇ ਅਵਾਰਡ ਦਿੱਤੇ ਜਾਂਦੇ ਨੇ 15 ਅਗਸਤ ਦੇ ਇਸ ਵਾਰ ਆਜ਼ਾਦੀ ਦਿਹਾੜੇ ਦੇ ਉੱਤੇ 152 ਜਿਹੜੇ ਪੂਰੇ ਦੇਸ਼ ਦੇ ਵਿੱਚ ਐਕਸੀਲੈਂਟ ਇਨਵੈਸਟੀਗੇਸ਼ਨ ਕਰਨ ਵਾਲੇ ਜਿਹੜੇ ਅਫਸਰ ਨੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਜਿਹਦੇ ਵਿੱਚ ਸਿਰਫ ਦੋ ਪੰਜਾਬੀਆਂ ਦੇ ਨਾਂ ਆਏ ਨੇ ਉਹ ਇੱਕ ਬਰਨਾਲਾ ਤੋਂ ਸੰਦੀਪ ਗੋਇਲ ਐਸ ਐਸ ਪੀ ਬਰਨਾਲਾ ਤੇ ਸੀ ਆਈ ਏ ਇੰਚਾਰਜ ਬਲਜੀਤ ਸਿੰਘ ਦੋ ਜਿਹੜੇ 152 ਦੇ ਵਿੱਚੋਂ ਦੋ ਦਾ ਨਾਂ ਚੁਣਿਆ ਗਿਆ ਉਹਦੇ ਵਿੱਚੋਂ ਸਿਰਫ ਜਿਹੜੇ ਦੋ ਨੇ ਉਹ ਬਰਨਾਲਾ ਜ਼ਿਲ੍ਹੇ ਨਾਲ ਸੰਬੰਧਿਤ ਨੇ ਇੱਕ ਬਰਨਾਲਾ ਜ਼ਿਲ੍ਹੇ ਦੇ ਪੁਲਿਸ ਮੁਖੀ ਨੇ ਸੰਦੀਪ ਗੋਇਲ ਤੇ ਇੱਕ ਸੀ ਆਈ ਏ ਇੰਚਾਰਜ ਜਿਨ੍ਹਾਂ ਨੂੰ ਇੱਕ ਚੰਗੀ ਜਾਂਚ ਕਰਨ ਦੇ ਵਿੱਚ ਗ੍ਰਹਿ ਵਿਭਾਗ ਵੱਲੋਂ ਜਿਹੜਾ ਪੰਜਾਬ ਵੱਲੋਂ ਦੋ ਜਿਹੜੇ ਇਹ ਅਧਿਕਾਰੀ ਨੇ ਇਹਨਾਂ ਨੂੰ ਚੁਣਿਆ ਗਿਆ ਗਾ ਕਿਉਂਕਿ ਜੇ ਗੱਲ ਕਰੀਏ ਨਸ਼ਿਆਂ ਦੇ ਮੁੱਦੇ ਦੇ ਉੱਤੇ ਵੱਡੀ ਮਾਤਰਾ ਦੇ ਵਿੱਚ 1.5 ਸਾਲ ਦਾ ਸਮਾਂ ਹੋ ਗਿਆ ਐਸ ਐਸ ਪੀ ਸੰਦੀਪ ਗੋਇਲ ਬਰਨਾਲਾ ਜਿਹੜੇ ਇੱਥੇ ਸਾਬਿਤ ਕਰਦੇ ਨੇ ਆਪਦੀ ਜ਼ਿਲ੍ਹਾ ਪੁਲਿਸ ਮੁਖੀ ਦੇ ਤੌਰ ਤੇ ਉਹਨਾਂ ਨੇ ਵੱਡੀ ਮਾਤਰਾ ਦੇ ਵਿੱਚ ਹਜ਼ਾਰਾਂ ਲੱਖਾਂ ਤੇ ਕਰੋੜਾਂ ਰੁਪਏ ਦੀਆਂ ਜਿਹੜੀਆਂ ਨਸ਼ੇ ਦੀਆਂ ਗੋਲੀਆਂ ਨੇ ਉਹ ਬਰਾਮਦ ਕਰਕੇ ਸਲਾਖਾਂ ਪਿੱਛੇ ਜਿਹੜੇ ਇਸ ਧੰਦੇ ਨਾਲ ਵੱਡੀ ਪੱਧਰ ਤੇ ਤਾਰ ਜੁੜੀ ਹੋਈ ਸੀ ਮਥੁਰਾ ਗੈਂਗ ਜਿਹੜਾ 5-7 ਸਟੇਟਾਂ ਦੇ ਵਿੱਚ ਤਕਰੀਬਨ 11 ਸਟੇਟਾਂ ਦੇ ਵਿੱਚ ਇੱਕ ਗੈਂਗ ਚੱਲਦਾ ਸੀਗਾ ਸ਼ਾਇਦ ਕਿਤੇ ਨਾ ਕਿਤੇ ਲੱਗਦਾ ਵੀ ਇਹ ਬਹੁਤ ਵੱਡੀ ਪ੍ਰਾਪਤੀ ਸੀ ਜਿਹਦੇ ਇਸ ਪ੍ਰਾਪਤੀ ਤੇ ਕੈਪਟਨ ਅਮਰਿੰਦਰ ਸਿੰਘ ਵੱਲੋਂ ਵੀ ਉਹਨਾਂ ਨੂੰ ਜਿਹੜਾ ਵਿਸ਼ੇਸ਼ ਤੌਰ ਤੇ ਉਹਨਾਂ ਦਾ ਸ਼ਾਬਾਸ਼ੀ ਦਿੱਤੀ ਗਈ ਸੀਗੀ ਇਸੇ ਨੂੰ ਲੈ ਕੇ ਲੱਗ ਰਿਹਾ ਵੀ ਉਸ ਮਸਲੇ ਨੂੰ ਲੈ ਜਿਹੜਾ ਇਹਨਾਂ ਨੇ ਹਾਈਲਾਈਟ ਕੀਤਾ ਤੇ ਬਾਕੀ ਹੋਰ ਵੀ ਜਿਹੜੇ ਸਮਾਜ ਸੇਵੀ ਕੰਮ ਨੇ ਉਹ ਵੀ ਉਹ ਕਰ ਰਹੇ ਨੇ ਆਪਣੇ ਤੌਰ ਤੇ ਇਹਨੂੰ ਲੈ ਕੇ ਜਿਹੜਾ ਪੂਰੇ ਪੰਜਾਬ ਦੇ ਵਿੱਚੋਂ ਜਿਹੜੇ ਦੋ ਜਿਹੜੇ ਪੁਲਿਸ ਅਧਿਕਾਰੀ ਨੇ ਉਹ ਬਰਨਾਲਾ ਜ਼ਿਲ੍ਹੇ ਨਾਲ ਸੰਬੰਧਿਤ ਨੇ ਐਸ ਐਸ ਪੀ ਬਰਨਾਲਾ ਤੇ ਸੀ ਆਈ ਏ ਇੰਚਾਰਜ ਬਰਨਾਲਾ ਜਿਨ੍ਹਾਂ ਦਾ ਨਾਂ ਇਸ ਮੈਡਲ ਲਈ ਚੁਣਿਆ ਗਿਆ ਜੀ ਜੀ ਤੇ ਇਸ ਦੇ ਨਾਲ ਹੀ ਆਪਾਂ 15 ਅਗਸਤ ਦੀਆਂ ਤਿਆਰੀਆਂ ਦੀਆਂ ਗੱਲਾਂ ਕਰੀਏ ਤਾਂ ਕਿਵੇਂ ਕਿਵੇਂ ਦੇ ਮਾਹੌਲ ਹੈ 15 ਅਗਸਤ ਨੂੰ ਲੈ ਕੇ ਬਰਨਾਲਾ ਜ਼ਿਲ੍ਹੇ ਦੇ ਵਿੱਚ ਜੀ 15 ਅਗਸਤ ਦੀਆਂ ਤਿਆਰੀਆਂ ਜਿਹੜੀਆਂ ਜਿਵੇਂ ਰੂਟੀਨ ਦੇ ਵਿੱਚ ਜਿਵੇਂ ਅੱਜ ਦੋ ਦਿਨ ਰਹਿ ਗਏ ਨੇ 13 ਅਗਸਤ ਹੈਗਾ ਤਕਰੀਬਨ ਇੱਕ ਜਿਹੜਾ ਅੰਮ੍ਰਿਤਸਰ ਦੇ ਵਿੱਚ ਟਿਫਨ ਬੰਬ ਜਿਹੜਾ ਮਿਲਿਆ ਉਹਨੂੰ ਲੈ ਕੇ ਹਾਈਲਾਈਟ ਪੂਰੇ ਪੰਜਾਬ ਦੇ ਪੂਰੇ ਦੇਸ਼ ਦੇ ਵਿੱਚ ਹੀ ਹਾਈਲਾਈਟ ਕੀਤਾ ਹੋਊਗਾ ਉਸੇ ਤਹਿਤ ਹੀ ਜਿਹੜੀ ਪੁਲਿਸ ਵੱਲੋਂ ਥਾਂ ਥਾਂ ਤੇ ਨਾਕੇਬੰਦੀ ਕੀਤੀ ਜਾ ਰਹੀ ਹੈ ਡੌਗ ਸਕੁਆਡ ਨਾਲ ਚੈਕਿੰਗ ਕੀਤੀ ਜਾ ਰਹੀ ਹੈ ਕੋਈ ਲਾਵਾਰਸ ਚੀਜ਼ ਮਿਲੇ ਇਹਨੂੰ ਲੈ ਕੇ ਵੀ ਪੁਲਿਸ ਵੱਲੋਂ
ਸੂਚਿਤ ਕੀਤਾ ਗਿਆ ਗਾ ਸੋਸ਼ਲ ਮੀਡੀਆ ਤੇ ਵੀ, ਪ੍ਰਿੰਟ ਔਰ ਇਲੈਕਟ੍ਰੋਨਿਕ ਮੀਡੀਆ ਤੇ, ਸਾਰੀਆਂ ਜੋ ਵੀ ਸਾਈਟਾਂ ਨੇ, ਉਹਨਾਂ ਨੇ ਕਿਹਾ ਗਿਆ ਵੀ ਜਿੱਥੇ ਕਿਸੇ ਨੂੰ ਕੋਈ ਲਾਵਾਰਸ ਕੋਈ ਚੀਜ਼ ਮਿਲਦੀ ਹੈ, ਕੋਈ ਚਾਹੇ ਕਾਰ ਖੜੀ ਮਿਲਦੀ ਹੈ, ਕੋਈ ਮੋਟਰਸਾਈਕਲ ਮਿਲਦਾ, ਕੋਈ ਬੈਗ ਮਿਲਦਾ, ਉਹਦੇ ਲਈ ਪੁਲਿਸ ਨੂੰ ਸੂਚਿਤ ਕੀਤਾ ਜਾਵੇ। ਤੇ ਬਾਕੀ ਥਾਂ ਥਾਂ ਨਾਕੇਬੰਦੀ ਕੀਤੀ ਜਾ ਰਹੀ ਹੈ, ਗੱਡੀਆਂ ਦੀ ਜਿਹੜੀ ਚੈਕਿੰਗ ਆ ਉਹ ਵੀ ਕੀਤੀ ਜਾ ਰਹੀ ਹੈ। ਜੀ ਜੀ ਜੀ, ਤੇ ਝੰਡਾ ਲਹਿਰਾਉਣ ਦੀ ਆਪਾਂ ਗੱਲ ਕਰੀਏ ਤਾਂ ਇਹ ਰਸਮ ਬਰਨਾਲਾ ਜ਼ਿਲ੍ਹੇ ਦੇ ਵਿੱਚ ਕੌਣ ਅਦਾ ਕਰਨ ਜਾ ਰਿਹਾ ਜੀ? ਜੀ ਬਰਨਾਲਾ ਜ਼ਿਲ੍ਹੇ ਦੇ ਵਿੱਚ ਇਸ ਵਾਰ ਜਿਹੜਾ ਕੋਈ ਵੀ ਜਿਹੜਾ ਕੈਬਨਿਟ ਮੰਤਰੀ ਆ ਜਾਂ ਕੋਈ ਹੋਰ ਅਧਿਕਾਰੀ ਆ ਜਿਹੜਾ ਉਹ ਨਹੀਂ ਅੱਲਾ ਹੈਗਾ, ਸਿਰਫ ਡਿਪਟੀ ਗਵਰਨਰ ਬਰਨਾਲਾ ਹੀ ਇਸ ਵਾਰ ਜਿਹੜਾ ਝੰਡਾ ਲਹਿਰਾਉਣ ਦੀ ਰਸਮ ਉਹ ਅਦਾ ਕਰਨ। ਜੀ ਜੀ ਜੀ, ਸਹੀ ਜੀ। ਕਮਲਜੀਤ ਜੀ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਬਰਨਾਲਾ ਜ਼ਿਲ੍ਹੇ ਦੀਆਂ ਖਬਰਾਂ ਸਾਡੇ ਨਾਲ ਸਾਂਝੀਆਂ ਕੀਤੀਆਂ ਜੀ, ਬਹੁਤ ਬਹੁਤ ਸ਼ੁਕਰੀਆ ਜੀ। ਸੋ ਪਿਆਰੇ ਦੋਸਤੋ, ਹੁਣ ਅਸੀਂ ਚੱਲਾਂਗੇ ਜੀ ਮੋਹਾਲੀ ਵੱਲ, ਅਤੇ ਜਿੱਥੇ ਕਿ ਜੁੜ ਚੁੱਕੇ ਨੇ ਸਾਡੇ ਨਾਲ ਪੱਤਰਕਾਰ ਗੁਰਪ੍ਰੀਤ ਨਿਆਮੀਆ ਜੀ। ਸੋ ਗੁਰਪ੍ਰੀਤ ਨਿਆਮੀਆ ਜੀ, ਪਿਆਰ ਅਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ। ਜੀ, ਅਸੀਂ ਗੁਰਪ੍ਰੀਤ ਨਿਆਮੀਆ ਜੀ ਨਾਲ ਹੁਣ ਗੱਲਬਾਤ ਕਰਾਂਗੇ ਅਤੇ ਜਾਣਾਂਗੇ ਮੋਹਾਲੀ ਜ਼ਿਲ੍ਹੇ ਦੀਆਂ ਖਾਸ ਗੱਲਬਾਤ ਅਤੇ ਖਾਸ ਖਬਰਾਂ। ਸੋ ਗੁਰਪ੍ਰੀਤ ਨਿਆਮੀਆ ਜੀ, ਬ੍ਰਹਮਿੰਦਰਾ ਜੀ ਉਹ ਵੀ ਝੰਡਾ ਲਹਿਰਾਉਣ ਜਾ ਰਹੇ ਨੇ, ਸੋ ਉਸ ਦੌਰਾਨ ਕੀ ਮਾਹੌਲ ਚੱਲ ਰਿਹਾ ਹੈ ਜੀ ਮੋਹਾਲੀ ਜ਼ਿਲ੍ਹੇ ਦੇ ਵਿੱਚ? ਮੋਹਾਲੀ ਜ਼ਿਲ੍ਹੇ ਚ ਹੈ ਜੀ, ਅੱਜ ਫੁੱਲ ਡਰੈਸ ਦੇ ਰਿਹਰਸਲ ਡੀਸੀ ਸਾਹਿਬ ਨੇ ਕੀਤੀ ਹੈ। ਅੱਛਾ ਜੀ। ਤੇ ਵੈਸੇ ਬਲਵੀਰ ਸਿੰਘ ਸਿੱਧੂ ਨੂੰ ਵਿਸ਼ੇਸ਼ ਮਹਿਮਾਨ ਬਣਾਇਆ ਗਿਆ ਹੈ। ਅੱਛਾ ਜੀ। ਖਿਆਲ ਬ੍ਰਹਮਿੰਦਰਾ ਜੀ ਸ਼ਾਇਦ ਇਸ ਵਾਰ ਨਹੀਂ ਆ ਰਹੇ। ਜੀ ਜੀ। ਬਲਵੀਰ ਸਿੰਘ ਸਿੱਧੂ ਦਾ ਅਜੇ ਦੱਸਿਆ ਸੀ ਡੀਸੀ ਸਾਹਿਬ ਨੇ ਜੀ, ਉਹ ਵਿਸ਼ੇਸ਼ ਮਹਿਮਾਨ ਹੋਣਗੇ ਜੀ। ਸਿਹਤ ਬਾਕੀ ਕੋਵਿਡ ਮਹਾਮਾਰੀ ਹੈ ਜਿਹੜੀ, ਉਹਦੇ ਮੱਦੇਨਜ਼ਰ ਬੜੇ ਸਾਦੇ ਤਰੀਕੇ ਨਾਲ ਮਨਾਇਆ ਜਾ ਰਿਹਾ। ਪੰਜਾਬ ਪੁਲਿਸ ਦੀਆਂ ਕੇਵਲ ਜਿਹੜੀਆਂ ਟੁਕੜੀਆਂ ਨੇ ਤੇ NCC ਕੈਡਿਟ ਹੈ ਜੀ, ਉਹੀ ਪਰੇਡ ਚ ਹਿੱਸਾ ਲੈਣਗੀਆਂ ਜੀ। ਬਾਕੀ ਆਮ ਜਨਤਾ ਨੂੰ ਬਹੁਤ ਘੱਟ, ਇੱਥੇ ਸੀਮਿਤ ਰੂਪ ਵਿੱਚ ਬੁਲਾਇਆ ਗਿਆ, ਬਹੁਤ ਜ਼ਿਆਦਾ ਘੱਟ ਨਹੀਂ ਕਰ ਰਹੇ। ਅੱਛਾ ਜੀ। ਸਕੂਲੀ ਬੱਚੇ ਵੀ ਇਸ ਵਾਰ ਸ਼ਾਮਿਲ ਨਹੀਂ ਕੀਤੇ। ਬਿਲਕੁਲ ਜੀ। ਹਾਂ, ਸਭ ਤੋਂ ਪਹਿਲਾਂ ਉਹਨਾਂ ਨੇ ਜਿੰਨਾ ਵੀ ਹੈਗਾ ਇਹ ਇਲਾਕਾ ਉਹਨੂੰ ਸਾਰੇ ਨੂੰ ਸੈਨੀਟਾਈਜ਼ ਕੀਤਾ। ਅੱਛਾ ਜੀ। ਹਾਂ ਜੀ, ਸਫਾਈ ਔਰ ਸੈਨੀਟਾਈਜ਼ ਕਰਕੇ ਤੇ ਉਹਦੇ ਨਾਲ ਮੇਰਾ ਖਿਆਲ ਇਹ 14 ਨੂੰ ਸ਼ਾਮ ਨੂੰ ਵੀ ਇੱਕ ਵਾਰ ਫੇਰ ਸੈਨੀਟਾਈਜ਼ ਕਰਨਗੇ। ਅੱਛਾ ਜੀ। ਹਾਂ ਜੀ। ਤੇ ਇਸ ਤੋਂ ਇਲਾਵਾ ਆਪਾਂ ਸੈਨੀਟਾਈਜੇਸ਼ਨ ਦੀ ਜਿਵੇਂ ਗੱਲ ਕਰੀਏ ਤਾਂ ਸਕੂਲ ਖੁੱਲ੍ਹਣ ਦਾ ਵੀ ਜਿਹੜਾ ਸਿਲਸਿਲਾ ਜਿਹੜਾ ਲਗਾਤਾਰ ਜਾਰੀ ਰਿਹਾ, ਸੋ ਉਸ ਪਾਸੇ ਆਪਾਂ ਗੱਲਬਾਤ ਕਰੀਏ ਤਾਂ ਕੀ ਅਪਡੇਟ ਹੈ ਜੀ ਕੋਈ ਮੋਹਾਲੀ ਦੀ, ਤੇ ਇਸ ਦੇ ਨਾਲ ਹੀ ਮੋਹਾਲੀ ਜ਼ਿਲ੍ਹੇ ਦੇ ਵਿੱਚ ਹੋਰ ਕੋਈ ਖਾਸ ਗੱਲਬਾਤ? ਮੋਹਾਲੀ ਦੇ ਵਿੱਚ ਡੀਸੀ ਸਾਹਿਬ ਨੇ, ਮੋਹਾਲੀ 'ਚ ਤਿੰਨ ਬਲਾਕ ਪੈਂਦੇ ਨੇ, ਤਿੰਨ SDM ਪੈਂਦੇ ਨੇ, ਜੀਵਸੀ, ਖਰੜ ਤੇ ਮੋਹਾਲੀ। ਬਿਲਕੁਲ ਜੀ। ਹੁਣ ਤਿੰਨੇ SDM ਸਾਹਿਬ ਦੀ ਡਿਊਟੀ ਲਾਈ ਸੀ ਵੀ ਤੁਸੀਂ ਅਚਨਚੇਤ ਜਾ ਕੇ ਸਕੂਲਾਂ ਦੀ ਜਾਂਚ ਕਰੋ। ਉਹਦੇ ਵਿੱਚ ਜਿਹੜਾ ਉਹਨਾਂ ਨੇ ਮੁੱਢਲੇ ਤੌਰ ਤੇ ਕੁਛ ਪ੍ਰਾਈਵੇਟ ਤੇ ਕੁਛ ਸਕੂਲ ਨੇ ਵੱਡੇ, ਉਹਨਾਂ ਦੇ ਵਿੱਚ ਜਾਂਚ ਕੀਤੀ ਸੀ, ਜਿਹਦੇ ਵਿੱਚ ਇਹ ਸਾਹਮਣੇ ਆਇਆ ਸੀ ਵੀ ਸਰਕਾਰ ਦੀਆਂ ਤਾਂ ਹਦਾਇਤਾਂ ਇਹ ਨੇ ਕਿ ਦੋਨੋਂ ਡੋਜ਼ ਜਿਹੜੀਆਂ ਨੇ ਉਹ ਟੀਚਰ ਨੂੰ ਲੱਗੀਆਂ ਹੋਣੀਆਂ ਚਾਹੀਦੀਆਂ ਜੀ। ਪਰ ਇਹਨਾਂ ਸਕੂਲਾਂ ਦੇ ਵਿੱਚ ਕਈ ਟੀਚਰ ਤਾਂ ਐਸੇ ਸੀ ਜਿਨ੍ਹਾਂ ਨੇ ਇੱਕ ਵੀ ਡੋਜ਼ ਨਹੀਂ ਲਵਾਈ। ਅੱਛਾ ਜੀ। ਤੇ ਬੱਚਿਆਂ ਦੀ ਇਹਨਾਂ ਨੇ ਇਹ ਕਿਹਾ ਸੀ 50% ਬੱਚੇ ਬੁਲਾਉਣੇ ਨੇ, ਉਹਨਾਂ ਨੇ ਪੂਰੇ 100% ਹੀ ਬੁਲਾਏ ਹੋਏ ਸੀ। ਉਹ 4 ਸਕੂਲ ਤਾਂ ਉਹਨਾਂ ਨੇ ਬੰਦ ਕਰਤੇ। ਅੱਛਾ ਜੀ। ਉਸ ਤੋਂ ਬਾਅਦ ਜਦੋਂ ਸਖ਼ਤੀ ਦਿਖੀ ਪ੍ਰਸ਼ਾਸਨ ਦੀ, ਫਿਰ ਸਕੂਲਾਂ ਵਾਲਿਆਂ ਨੇ ਥੋੜਾ ਜਿਹਾ ਫੋਕ ਕਰਿਆ। ਫਿਰ ਅੱਜ ਕੱਲ੍ਹ ਬੜੇ ਭੱਜ ਨੱਠ 'ਚ ਕੈਂਪ ਲੱਗ ਰਹੇ ਨੇ ਸਕੂਲਾਂ 'ਚ। ਅੱਛਾ ਜੀ। ਟੀਚਰ ਆਪਣੇ ਇੰਜੈਕਸ਼ਨ ਲਵਾ ਰਹੇ ਨੇ ਤਾਂ ਕਿ ਉਹ ਕਹਿਣ ਜੋਗੇ ਹੋਣ ਵੀ ਹਾਂ ਇੱਕ ਇੱਕ ਇੰਜੈਕਸ਼ਨ ਲਿਆ। ਬਟ ਬਾਕੀ ਬੱਚਿਆਂ ਨੂੰ ਆਨਲਾਈਨ ਪੜ੍ਹਾਈ ਉਹ ਕਰਵਾ ਰਹੇ, ਕਿਉਂਕਿ ਹੁਣ ਡਰ ਗਏ ਕਿਉਂਕਿ 4 ਸਕੂਲਾਂ ਨੂੰ ਬੰਦ ਕਰਤਾ। ਔਰ ਉਹਨਾਂ ਦੇ ਖਿਲਾਫ਼ FIR ਵੀ ਕਰਵਾਈ ਹੈ ਡੀਸੀ ਸਾਹਿਬ ਨੇ, ਖੁਦ SDM ਨੂੰ ਕਿਹਾ ਕਿ ਤੁਸੀਂ ਸ਼ਿਕਾਇਤ ਕਰੋ ਇਹਨਾਂ ਦੀ ਕਿ ਇਹਨਾਂ ਨੇ ਜਿਹੜੀ ਮਹਾਂ ਆਪਣੇ ਕੋਰੋਨਾ ਦਾ ਹੈਗਾ ਸੰਕਟ, ਇਸ ਦੌਰਾਨ ਉਹਨਾਂ ਦੀ ਉਲੰਘਣਾ ਕੀਤੀ ਹੈ ਪ੍ਰੋਟੋਕੋਲ ਦੀ। ਅੱਛਾ ਜੀ। ਉਹਦੇ ਤਹਿਤ ਨੇ 4 ਸਕੂਲਾਂ ਦੇ ਖਿਲਾਫ਼ FIR ਵੀ ਕਰਵਾਈ ਗਈ ਹੈ। ਇਸ ਕਰਕੇ ਹੁਣ ਸਾਰੇ ਬੜੇ ਫੂਕ ਫੂਕ ਕੇ ਕਦਮ ਰੱਖ ਰਹੇ ਹਾਂ, ਉਹਨਾਂ ਨੇ ਬੱਚੇ ਘਟਾ ਦਿੱਤੇ। ਜੀ ਜੀ ਜੀ। ਤੇ ਸੁਰੱਖਿਆ ਦੀ ਆਪਾਂ ਗੱਲ ਕਰੀਏ ਤਾਂ ਸੁਰੱਖਿਆ ਪ੍ਰਬੰਧਾਂ ਦਾ ਕੀ ਹਾਲ ਚੱਲ ਰਿਹਾ ਜੀ ਮੋਹਾਲੀ ਦੇ ਵਿੱਚ ਅੱਜ ਕੱਲ੍ਹ? ਮੋਹਾਲੀ ਇੱਕ ਤਰ੍ਹਾਂ ਦੇਖੋ ਤਿੰਨ ਪਾਸਿਓਂ, ਤਿੰਨ ਸੂਬੇ ਹੀ ਕਹਿ ਲਓ, ਪੰਜਾਬ, ਚੰਡੀਗੜ੍ਹ ਤੇ ਹਿਮਾਚਲ ਨਾਲ ਘਿਰਿਆ ਹੋਇਆ ਸ਼ਹਿਰ ਹੈ ਜੀ। ਤੇ ਇੱਥੇ ਵੈਸੇ ਹੀ ਬੜੀ, ਕਿਉਂਕਿ ਚੰਡੀਗੜ੍ਹ ਦੀ ਪੁਲਿਸ ਉਂਜ ਮੰਨੀ ਹੋਈ ਹੈ, ਆਪਣੇ ਉਹਦੇ ਚ ਚਿੜੀ ਨੀ ਫੜਕਣ ਦਿੰਦੀ, ਤੇ ਪੰਜਾਬ ਪੁਲਿਸ ਜਿਹੜੀ ਹੈਗੀ ਉਹ ਮੋਹਾਲੀ ਦੀ ਉਹ ਕੋਸ਼ਿਸ਼ ਕਰਦੀ ਹੈ ਵੀ ਉਹਦੇ ਵਾਂਗ ਅਸੀਂ ਵੀ ਕੁਛ ਕਰੀਏ। ਤੇ ਇਸ ਕਰਕੇ ਜਿਹੜੇ ਇੱਥੇ ਦੇ SSP ਸਾਹਿਬ ਨੇ ਸਿਕੰਦਰ ਸਿੰਘ,
ਉਹ ਬੜੇ ਸਖਤ ਮੰਨੇ ਜਾਂਦੇ ਨੇ। ਅੱਛਾ ਜੀ। ਉਹਨਾਂ ਨੇ ਪੁਲਿਸ ਵਾਲਿਆਂ ਨੂੰ ਜਿਵੇਂ ਲਾਈਨ ਚੋਂ ਟ੍ਰੈਫਿਕ ਲਾਈਨ ਚੋਂ ਜਾਂ ਹੋਰ ਪਾਸਿਓਂ ਕੱਢ ਕੇ ਉਹਨਾਂ ਨੇ ਉਹ ਕੀਤਾ ਹੋਇਆ ਵੀ ਸਾਰੇ ਪਾਸੇ ਨਾਕੇ ਲਾਓ, ਰੋਜ਼ਾਨਾ ਨਾਕੇ ਲੱਗਦੇ ਨੇ, ਰਾਤ ਦੇਰ ਰਾਤ ਤੱਕ ਨਾਕੇ ਲੱਗਦੇ ਨੇ ਜੀ, ਤੇ ਬਕਾਇਦਾ ਵਹੀਕਲਾਂ ਦੀ ਜਾਂਚ ਹੁੰਦੀ ਹੈ। ਉਹ ਹਰ ਪਾਸਿਓਂ ਬੜਾ ਫੂਕ ਫੂਕ ਕੇ ਕਦਮ ਰੱਖ ਰਹੇ ਤਾਂ ਕਿ ਕੋਈ ਅਣਹੋਣੀ ਘਟਨਾ ਨਾ ਵਾਪਰ ਸਕੇ। ਜੀ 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 ਜੀ, ਬਹੁਤ ਬਹੁਤ ਸ਼ੁਕਰੀਆ ਨਿਆਮੀਆ ਜੀ, ਤੁਸੀਂ ਮੋਹਾਲੀ ਦਾ ਸਾਰ ਸਾਡੇ ਨਾਲ ਸਾਂਝਾ ਕੀਤਾ, ਬਹੁਤ ਬਹੁਤ ਧੰਨਵਾਦ ਜੀ। ਮਿਹਰਬਾਨੀ, ਥੈਂਕ ਯੂ ਜੀ। ਸੋ ਇਹ ਸਨ ਪੱਤਰਕਾਰ ਗੁਰਪ੍ਰੀਤ ਨਿਆਮੀਆ ਜੀ, ਜਿਹੜੇ ਕਿ ਮੋਹਾਲੀ ਤੋਂ ਸਾਡੇ ਨਾਲ ਜੁੜੇ ਸਨ, ਅਤੇ ਉਹਨਾਂ ਨੇ ਗੱਲਾਂ ਬਾਤਾਂ ਕੀਤੀਆਂ ਮੋਹਾਲੀ ਜ਼ਿਲ੍ਹੇ ਦੇ ਨਾਲ ਹੀ। ਇਸ ਦੇ ਨਾਲ ਹੀ ਵੇਲਾ ਹੋ ਗਿਆ ਜੀ ਆਪ ਸਭ ਜੀ ਤੋਂ ਇਜਾਜ਼ਤ ਲੈਣ ਦਾ, ਕਿਉਂਕਿ ਪ੍ਰੋਗਰਾਮ ਸ਼ਮਾਦਾਨ ਨੂੰ ਅਸੀਂ ਇੱਥੇ ਹੀ ਸਮਾਪਤ ਕਰਾਂਗੇ। ਅਤੇ ਅੱਜ ਦਿਨ ਸੀਗਾ ਵੀਰਵਾਰ ਦਾ, ਅਤੇ ਆਪਾਂ ਕੱਲ੍ਹ ਜਾਣੀ ਅੱਜ ਦਿਨ ਸੀਗਾ ਸ਼ੁੱਕਰਵਾਰ ਦਾ, ਸੋ ਜਾਣੀ ਕਿ ਅਸੀਂ ਹੁਣ ਅਗਲੇ ਹਫ਼ਤੇ ਆਪ ਸਭ ਜੀ ਨਾਲ ਸਾਂਝ ਪਾਵਾਂਗੇ ਅਤੇ ਪ੍ਰੋਗਰਾਮ ਨੂੰ ਅੱਗੇ ਤੋਰਾਂਗੇ। ਸੋ ਅੱਜ ਦੇ ਲਈ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ ਇਸ ਪ੍ਰੋਗਰਾਮ ਨੂੰ ਸੁਣਨ ਦੇ ਲਈ। ਸੋ ਆਪ ਜੀ ਤੋਂ ਲੈਂਦੇ ਹਾਂ ਜੀ ਇਜਾਜ਼ਤ। ਸ਼ਮਾਦਾਨ।